स्वर्गीय अवतार सिंह जी जिन्होंने आप कैमरा कर दिए साहब भाई मालीवाल बहुत तगड़ी खेडी है कैमरा कर दिए साहब जी बहुत तगड़ा मैच है वीरे शेयर करियो जी चंडीगढ़ का मैच चल ही है ना उधर वीरे ओने वल्लों टीवी सभी वालीवाल लाइव से लाइव देख सकते हो जी अवतार सिंह जी उधर याद दे दिया इनामों ने वादा किया गया नाल सरदार लाल सिंह जी दल बड़ी है वीर साडा मैं तहे दिल धन्यवाद टीवी सभी वालीवाल लाइव दा दूसरा भाई ले भी एक ताड़ी दे मारो 15-15 हो गया ढाबा ना $50 दे लवे लगदा है गल कहते टिकाने मेरे वीर ਲੇਡੀ ਗੁਰਜੋਤ ਗਿੱਲ ਜੀ ਪਰਮਿੰਦਰ ਯਾਦ ਕਰਦਾ ਗੁਰਜੋਤ ਗਿੱਲ ਵੀ ਇਸੇ ਦਾ ਮਿਲਿਆ ਜੀ ਆ ਜੋ ਜੀ ਮਿਲ ਲੋ ਵੀਰ ਨੂੰ ਹੋਰ ਕਹਿੰਦੇ ਮੇਲਾ ਵੀ ਭਰਾਵਾਂ ਦਾ ਸਫਲ ਦਾਵਾ ਲਵਾਦਾ ਤੁਰਿਆ ਜਾ ਰਿਹਾ ਉਸ ਤੋਂ ਬਾਅਦ ਆਪਣੇ ਕੋਲੇ ਇੱਕ ਫਾਈਨਲ ਮੈਚ ਜਿਹੜਾ ਬਾਕੀ ਹੈ ਤੇ ਫਿਰ ਕਹਿੰਦੇ ਰਿਕਾਰਡ ਕਈ ਬਣ ਜਾਣਗੇ ਤੇ ਕਈ ਟੁੱਟ ਜਾਣਗੇ ਨਾ ਵੀ ਸ਼ੁਰੂ ਕਰ ਲੋ ਮੈਚ ਮੇਰਾ ਵੀਰ ਗਰਾਊਂਡ ਨੰਬਰ 2 ਦੇ ਵਿੱਚ ਮੇਰੀ ਬੇਨਤੀ ਹੈ ਵੀ ਪਹਿਲੇ ਪਾਸੇ ਵੀ ਸ਼ੁਰੂ ਕਰ ਦਈਏ ਉਧਰ ਮਹਿਕਮਾਨ ਤੇ ਨਾਲ ਸੱਚੇ ਪੰਨੂ ਸਾਡਾ ਵੀਰ ਹੈ ਹਰਵਿੰਦਰ ਬਿੰਦੀ ਤੇ ਬਾਈ ਜੋਤ ਭਦੇਰ ਸਾਡੀ ਜ਼ਿੰਦਗੀ ਦਾ ਮਾਣ ਨੇ ਆਓ ਵੀਰਾਂ ਦੇ ਵੱਲੋਂ ਵੱਡੇ ਮਾਣ ਪਿਆਰ ਜਿਹੜੇ ਆਏ ਹੈ ਜਦੋਂ ਮੈਂ ਧੰਨਵਾਦ ਕਰਾਂਗਾ ਔਰ ਭਰਾਵਾਂ ਦੀ ਕਹਿੰਦੇ ਵੱਡੀ ਸਪੋਰਟ ਹੈ ਅੱਜ ਦੇ ਵੱਡੇ ਕੱਪ ਦੇ ਲਈ ਵੀ ਛੱਡ ਕੰਮ ਕਾਰ ਖੇਡਾਂ ਦੇਖਣ ਲਈ ਆਉਂਦੇ ਆ ਖਿਡਾਰੀਆਂ ਦੇ ਹੌਸਲੇ ਲਈ ਤਾਲੀਆਂ ਵਜਾਉਂਦੇ ਆ ਲੈਣ ਮੈਚਾਂ ਦੇ ਨਜ਼ਾਰੇ ਬੀਬੀ ਬੈਠ ਖੜ ਕੇ ਤੇ ਬੋਲੇ ਵਾਲੀਵਾਲ ਦਾ ਜਨੂਨ ਬਈ ਹੁਣ ਲੋਕਾਂ ਦੇ ਸਿਰ ਚੜ ਕੇ ਆਹ ਬੋਲੇ ਵਾਲੀਵਾਲ ਦਾ ਜਨੂਨ ਬਈ ਲੋਕਾਂ ਦੇ ਏ ਬੱਲੇ ਬੱਲੇ ਢਾਬਾ ਤੇ ਉੱਡਿਆ ਫਿਰਦਾ ਉੱਡਿਆ ਫਿਰਦਾ ਠਾ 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 ਅੱਜ ਦੇ ਖਿਡਾਰੀ ਨੋਟਾਂ ਦੇ ਟਾਲਰਾਂ ਵੀ ਚੱਲਦੇ ਆ ਅੱਜ ਦੇ ਖਿਡਾਰੀ ਨੋਟਾਂ ਦੇ ਨਾਲੇ ਟਾਲਰਾਂ ਦੇ ਢਾਬਾ ਨੇ ਤੈਨੂੰ $50 ਦੇਣੇ ਸੁਣੇ ਵੀਰ ਜੇ ਮੈਚ ਆ ਗਿਆ ਕੈਨੇਡੀਅਨ ਹੋ ਵੱਡੇ ਮੇਰੇ ਮਾਣ ਕਰਨੇ ਵੀਰ ਕਹਿੰਦੇ ਸਾਡੇ ਬਾਲ ਆਊਟ ਹੈ ਲੈ ਵੀ ਰਵੀ ਹੈ ਹੁਣ ਤੇ ਥੋੜਾ ਖਿੜਪੇ ਨਾਲ ਖੇਡਣਾ ਪਊਗਾ ਔਰ ਨੰਬਰ ਇਧਰਲੇ ਪਾਸੇ ਮੈਨੂੰ ਲੱਗਦਾ ਵੀ 17ਵਾਂ ਜੁੜ ਗਿਆ ਨਵਾਬ 17 ਤੇ 15 ਇਧਰਲੇ ਪਾਸੇ ਵੀ ਮੈਚ ਚੱਲ ਪਿਆ ਦਰਸ਼ਕ ਵੀਰੋ ਜਿਹੜੀ ਟੀਮ ਆ ਗਈ ਇਧਰ ਸਟੇਜ ਵਾਲੇ ਪਾਸੇ ਲੋ ਜੀ ਵੀਰੇ ਕੈਮਰਾ ਸਾਹਮਣੇ ਮਰਦਾ ਹੈੜੀ ਔਰ ਕਹਿੰਦੇ ਦੂਜੇ ਪਾਸੇ ਮੈਂਡੀ ਸ਼ਰਮਾ ਵਰਗੇ ਗੁੱਲੀ ਵਰਗੇ ਸੁਖੇ ਵਰਗੇ ਟਾਪ ਦਾ ਮੁਕਾਬਲਾ ਸੋਮੇ ਤਰ ਕੇ ਆਏ ਵੀਰੇ ਫਾਈਨਲ ਆ ਔਰ ਬੱਲੇ ਬੱਲੇ ਹੋ ਗਈ ਅਗਰ ਮਿੱਤਰੋ 17 ਦੂਜੇ ਵਾਲੀ ਮੈਂਡੀ ਵਰਗਾ ਮੁਕਾਬਲਾ ਚੇੜਿਆ ਜਾ ਰਿਹਾ ਸਾਰੇ ਸਭੇ ਸੰਸਤੀ ਵਾਲੇ ਕਰੀਦਾ ਕਿਸੇ ਜੰਗ ਦਾ ਭਰਾਵਾ ਲੋਕੀ ਕੱਬੇ ਤੋਂ ਕੱਬੇ ਪਏ ਆ ਤੇ ਕਈਆਂ ਨੂੰ ਪਤਾ ਨਹੀਂ ਪੈਸਾ ਕਿੰਨਾ ਸਾਡੇ ਕੋਲ ਔਰ ਕਈ ਕਰਜ਼ੇ ਚ ਲੰਮੀ ਸੀਟੀ ਮਾਰ ਮਿੰਤਰਾ ਰਾ ਭੁੱਲ ਗਈ ਗੁਲਾਬੋ ਘਰ ਦੇ ਲੰਮੀ ਸੀਟੀ ਨਵਾਬ ਸਿਆ ਸੋਹਣੇ ਵੀ ਸੀਟੀ ਮਿਲਣ ਹੈ ਨੀ ਗੁੱਪ ਗਈ ਨੰਬਰ ਦੇ ਲਾਸਟ ਹੈਗਾ ਹਰਵਿੰਦਰ ਸਿੰਘ ਬਿੱਦੀ ਵੱਲੋਂ ਬਾਈ ਮਹਿਕਮਾਨ ਜੋਤ ਭਦੇਰ ਸੱਜਣ ਪੰਨੋ ਇਹ ਵੀਰਾਂ ਦੇ ਪੰਨੋ ਜਿਹੜਾ ਪਿਛਲਾ ਨੰਬਰ ਦੇ ਰਿਹਾ ਇਹਦਾ 200 ਰੁਪਇਆ ਦੇ ਦਿਆਂਗੇ ਜੀ ਹੋ ਆ ਗਿਆ ਰਵੀ ਦਾ ਵੇਟ ਕਰੋ ਵੀਰੇ ਰਹਿੰਦੇ ਆ ਰੱਖੋ ਨੰਬਰ 400 ਕਰਦੇ ਜਿਹੜਾ ਪਿਛਲਾ ਨੰਬਰ ਸੀਗਾ ਰਵੀ ਵਾਲੇ ਮੈਚ ਦੇ ਇੱਕ ਦੋ ਨੰਬਰ ਰਹਿ ਜਾਂਦੇ ਆ ਲੜਾਈ ਆ ਜੋਤ ਭੱਜ ਗਏ ਇਹ ਲਿਖੀ ਨਾ ਇਹ ਫੜ ਲੈ ਪੈਸੇ ਕੋਈ ਨਾ ਕੋਈ ਨਾ ਇਹ ਕੱਟ ਦੀ 200 ਰੁਪਇਆ ਲੈ ਵੀ ਨਵਾਬ ਹਾਂ ਸੋਹਣੇ ਵੀਰ
लेखा मावन धीया का रावी इधरले पास भी दूजा सैमीफाइनल मैच जो शुरू हो चुका है रावी दसी कहने कहने हो गए रावी पॉइंट इधर हाले ते शुरुआत हुई है खाता नहीं खुलिया किसी भी टीम का पहला नंबर कौन जोड़ूगा नंदगढ़ का कहने जस्सा और नाल नागरे पिंड का कहने पिरथी है दुनिया जादूगर कहती है दूजे पास कहते रायसर का जस्सा ते नाल सज्जण का कहने शतीर वाली पिंड है अज जिले मानसे दे चैनियाल पिंड की टीम मुंडे खेलते पे है इधरले पास भी हाले चिंता हारा के फैसले हो गए पर चोटी का प्रदर्शन कर रहे हैं पर लोगों की कहते कली कली अख जी ग्राउंड नंबर एक ते है इकबाल पटेल कनेडा ना भी कहना भी जो लास्ट राउंड नंबर शुरू रवि दलवे एक हजार के वे जे मान हो गए मेरे जीरो एक हजार के हटे जेडे मान होने गल एक टानर मेरे को पंजाबी हाँ जी दादी का लाभ पटेल जी साढ़े वीर वालों मेरे को आ सुने वीर बहुत बहुत धन्यवाद लाभ पटेल साढ़े ਲੈਵੀ ਤਾੜੀਆਂ ਮਾਰਦਿਆਂ ਕਰ ਇੱਦਾਂ ਨੇ ਤਾਨੀ ਸੱਜਣਾਂ ਦੇ ਲਈ ਬਹੁਤ ਬਹੁਤ ਧੰਨਵਾਦ ਪਾਣੀ ਵਾਲੇ ਵੀਰ ਦੇ ਲਈ ਹਾਂ ਬੱਟੇ ਬਾਹਰ ਆਇਆ ਪੰਜ ਸੌ ਦੇ ਮੇਰੇ ਵੀਰੋ ਤੇ ਲੈ ਵੀ ਡਾਲਰ ਪੰਜਾਹ ਵੀ ਮੇਰੇ ਕੋਲੇ ਕੋਲ ਸਾਹਿਬ ਪੰਜਾਹ ਡਾਲਰ ਵੀ ਲੈ ਵੀ ਮੋਹਿਤ ਆ ਗਏ ਮੇਰੇ ਕੋਲ ਗੱਲ ਕਹਿੰਦੇ ਟਿਕਾਣੇ ਲਾ ਰਿਹਾਗੇ ਹਾਂਜੀ ਇਕਬਾਲ ਪਟੇਲ ਕਨੇਡਾ ਬਈ ਖੀਰੂ ਆਸਟ੍ਰੇਲੀਆ ਹਰਦੀਪ ਆਸਟ੍ਰੇਲੀਆ ਨਾਲ ਪਰਮਿੰਦਰ ਪਧੇਰ ਉਹ ਕਹਿੰਦੇ ਵੀ ਰੁਪਈਆ ਇਕੱਤੀ ਸੌ ਲੈ ਰਹੇ ਹੈਗੇ ਜੇ ਇੱਥੇ ਰਵੀ ਦਿੱਤਦੇ ਹਾਂ ਰਵੀ ਇੱਥੋਂ ਦਿੱਤਾ ਤੇ ਇਕੱਤੀ ਸੌ ਦੇ ਹਾਂ ਪੱਟੇ ਜਿਹੜੇ ਮਾਰ ਹੋਣਗੇ ਮੇਰੇ ਵੀਰੋ ਲੈ ਵੀ ਉਹ ਵੀ ਪੰਦਰਾਂ ਤੇ ਅਠਾਰਾਂ ਨੇ ਪੰਦਰਾਂ ਤੇ ਅਠਾਰਾਂ ਸੋਲਵਾਂ ਨੰਬਰ ਜੇ ਜੁੜ ਗਿਆ ਉਹ ਗੱਲ ਜਿਹੜੀ ਟਿਕਾਣੇ ਲੱਗ ਜਾਣੀ ਹੈ ਪਰ ਰਵੀ ਹੈ ਇਹ ਤੇ ਮੋਢੀ ਆਉਂਦੇ ਮੁੰਡੇ ਹੈ ਹੱਲ ਕੋਈ ਹੋਰ ਕਰਨਾ ਪਊਗਾ ਇਹਨਾਂ ਦਾ ਉਹ ਕਿਸੇ ਨਾ ਕਿਸੇ ਦੇ ਗੋਡੇ ਮੋਢੇ ਤੇ ਉਹ ਧਰਤੀ ਦੀ ਹਿੱਕ ਦੇ ਜੇ ਟੱਪਾ ਪਾਵੇ ਤੈਨੂੰ ਤਾਂ ਮੰਨੀਏ ਸਵਾਰ ਕਦੇ ਵੱਜਿਆ ਪਿਆ ਉਹ ਨੰਬਰ ਸੋਲਵਾਂ ਸੋਲਵਾਂ ਜੋੜਤਾ ਸੋਲਾਂ ਤੇ ਅਠਾਰਾਂ ਹੋ ਗਏ ਤੇ ਯੂਪੀ ਵਾਲਿਆਂ ਨੂੰ ਤਰੇੜੀਆਂ ਮੱਥੇ ਦਵਾ ਕੇ ਗਿੱਟਿਆਂ ਥਾਣੀ ਨਿਕਲ ਰਹੀਆਂ ਨੇ ਉਹ ਕਮਾਲ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਮੈਂ ਕਿੱਧਰਲੇ ਪਾਸੇ ਵੀ ਸਿਰੇ ਦਾ ਖੇਡਿਆ ਜਾ ਰਿਹਾ ਹੈ ਕਹਿੰਦੀ ਦੱਸੀ ਕਿੰਨੇ ਕਿੰਨੇ ਹੋ ਗਏ ਗੁਰੀਆ ਥੋੜਾ ਥੋੜਾ ਮੈਨੂੰ ਹੋਰ ਲੱਗਦਾ ਹੈ सोलह अठारह अंदर कि लवी इधर कि दो एक है दो ते एक जी हाउ बल्ले सतारा हो गए सतारा ते अठारह हो गए बाई जी कि तगड़ा मैच लगे यार ते बाई ताड़ी ना मार दो यार दोनों टीमों के लिए अपने मेहमान बन के आए मुंडे सतारा ते अठारह इधर दो नंबर मैंडी शर्मा क्लब चैनियाल की टीम दे और एक नंबर जेड़ा मरदैड़ी की टीम का नंबर उधरले पासे जे आ जुड़ गया ते लास्ट नंबर आ जाना आओ बच के मोड़ तो उधरले पासे अंकित ते नाल कहते मेरे मित्रों जीता नवीन बह गए मुंडे फेटा ते जे चेंज हो गई ते फिर एक अद्धा ते ढाबा ने धक्के जोड़ देना बहादुरगढ़ वाले आओ बल्ले बल्ले करवाउनी पऊगी बल्ले बल्ले करवाउनी पऊगी नंबर लास्ट है नंबर दे लास्ट पूरे पढ़ लगो मंत्र मंत्र सोने वीरे नंबर दे लास्ट है लाओ एक पॉइंट दी कहंदे खेड हुण बाकी रह गई आ फैसले अधूरे ਜਿੱਤ ਦੇ ਨਾ ਰਹਿਣਗੇ ਚੱਲਦੇ ਮੈਚਾਂ ਦੇ ਪਟਾਕੇ ਪੂਰੇ ਪੈਣਗੇ ਉਹ ਕਦੇ ਮਾਰਦੇ ਨੀ ਡੰਗ ਗੰਡੋਏ ਜਾਂ ਬਣਪ ਪਈ ਆ ਤੇ ਨਿੱਤਰ ਨਾਗਾ ਜੋ ਖੜੱਪੇ ਸੱਪ ਵੀ ਆ ਲੰਗਿਆਂ ਨੇ ਵਾਲਾ ਚੋਦਾ ਸੱਚ ਕਹਿ ਗਿਆ ਅੱਜ ਦੇਖਾਂਗੇ ਲਵੀ ਤਾੜੀ ਜ਼ੋਰਦਾਰ ਮਾਰ ਦੋ ਯਾਰ ਬਹੁਤ ਚੋਟੀ ਦਾ ਮੈਚ ਲੱਗਿਆ ਲਵੀ ਆ ਰਿਹਾ ਮੇਰਾ ਵੀ ਸ਼ੇਰ ਜਿੱਤ ਗਿਆ ਰਵੀ ਤੋਂ ਸ਼ੇਰ ਜਿੱਤ ਗਿਆ ਮੇਰੇ ਜਿੰਨੇ ਜਿੰਨੇ ਟੱਪੇ ਪਏ ਆ ਜਾ ਨਵਾ ਮੇਰੇ ਕੋਲ ਵੀ ਜਿੱਤ ਗਈ ਉਧਰੋਂ ਬਲੋੜ ਤੋਂ 19 12 ਨਾਲ ਯੂਪੀ ढाबा चले
ਆਈਡੀ $50 ਜਿਹੜੇ ਲਵੀ ਪਰਮਿੰਦਰ ਬਹੁਤੇ ਕਰਦੇ ਆਪਾਂ ਫੋਟੋ ਖਿੱਚਦੇ ਮੁੰਡਿਆਂ ਦੀ ਭਾਜਦਾ ਹੀ ਫੜ ਲਿਆ ਰੰਗੇ ਸੀ ਬੈਗ ਦੇਖ ਕੇ ਨੀ ਜਾਣੀ ਲਵੀ ਹਿੰਦੀ ਬੋਲਣ ਲੱਗ ਗਿਆ ਅੱਜ ਕੱਲ੍ਹ ਤੇ ਸ਼ੇਰੂ ਕਰ ਦੋ ਬਹੁਤ ਤਕੜਾ ਮੈਚ ਚੱਲੀ ਜਾਂਦਾ ਵੀਰੇ ਰਵੀ ਹਾਰ ਗਿਆ ਮੈਚ ਵਜੇ ਸ਼ੇਰੂ ਸੇ ਪਹਿਲੇ ਹਾਰ ਗਿਆ ਵੀਰੇ ਬਹੁਤ ਤਕੜਾ ਖੇਡਿਆ ਰਵੀ ਮੈਂ ਬਹੁਤ ਤਕੜਾ ਲੱਗੇ 1200 ਰੁਪਏ ਦੋ ਜੀ ਸ਼ੇਰੂ ਨੂੰ ਰਵੀ ਮਰਦੜੀ ਤਿੰਨ ਇੱਕ ਸਕੋਰ ਆ ਜੀ ਤਿੰਨੇ ਘੋਲੀਏ ਆ ਜਾ ਬਾਈ ਕੋਈ ਦਿੱਕਤ ਨਹੀਂ ਉਧਰ ਚੱਲ ਮਰਦੜੀ ਤਿੰਨ ਚਣਿਆਲ ਲਵੀ ਛੋਟੂ ਬਾਜਰਾ ਜੀ ਆਓਡੀ ਮੈਚ ਚੱਲ ਰਿਹਾ ਕੈਮਰੇ ਬਿਲਕੁਲ ਸਾਹਮਣੇ ਟੀਮ ਆ ਮਰਦੇੜੀ ਦੀ ਤੇ ਦੂਜੀ ਸਾਈਡ ਟੀਮ ਆ ਮੈਂਡੀ ਸ਼ਰਮਾ ਕਲੱਬ ਚਣਿਆਲ ਦੀ ਟੀਮ ₹200 ਆਜਾ 213 ਵੀ ਸੁਣੇ ਵੀਰ ਤੈਂ ਵੀ ਅੱਜ ਨੰਬਰ ਜੋੜਤਾ ਆਜਾ ਨਵੀ ਅਸ਼ਵਨੀ ਆਜਾ ਮੇਰਾ ਬਾਈ ₹200 ਦਿੰਦਾ ਹਨੀ ਹਨੀ ਗਰਾਊਂਡ ਤੇ ਆ ਜਾ ਟੇਬਲ ਲੈ ਕੇ ਆਉਣਾ ਮੜਾ ਭੇਜ ਦੇ ਮਾਪੀ ਨੂੰ ਆਜਾ ਇੱਥੇ ਸਾਰੇ ਬੱਟਰ ਦੇ ਬਾਈ ਤੂੰ ਤਾਂ ਸਹੀ ਆ ਹਾਂ ਹਾਂ ਖੇਡਣਾ ਕੱਲ ਨੂੰ ਖੇਡਾਂਗੇ ਚਿਹਣੇ ਖੇਡਾਂਗੇ ਕੱਲ ਨੂੰ ਜ਼ਰੂਰ ਹਾਂਜੀ ਹਾਂਜੀ ਨਹੀਂ ਮੈਂ ਨਹੀਂ ਬੈਠਣਾ ਬ੍ਰੋ ਹਾਂ ਸਵੇਰੇ ਮੈਂ ਪਿਆਉਂਗਾ ਯਾਰ ਕੋਈ ਗੱਲ ਨੀ ਫਿਰ ਕੋਈ ਗੱਲ ਨੀ ਮੈਂ ਕਹਿਣਾ ਕਮਾਲ ਦੀ ਗੱਲ ਆ ਯਾਰ ਤੂੰ ਗਾਲਾਂ ਪਵਾਏਗਾ ਤੂੰ ਕਿੰਨੇ ਵਜੇ ਖਾਣੂ ਤੂੰ ਮੈਨੂੰ ਫੋਨ ਕਰ ਲਈ ਕੋਈ ਨੀ ਮੈਂ ਉੱਠ ਕਰੂ ਕਿੰਨੇ ਵਜੇ ਮੈਨੂੰ ਐਂ ਦਾ ਹੈਲੋ ਲੈ ਵੀ ਨੰਬਰਦਾਰ ਨਿਬੜ ਗਿਆ ਇਧਰਲੇ ਪਾਸੇ ਬਾਈਕ ਨਹੀਂ ਕੱਲ ਨੂੰ ਲਾਈਵ ਹੈਗਾ ਪੀਵੀ ਸੱਬੀ ਵਾਲਾ ਚੱਲੂ ਕੱਲ ਨੂੰ ਖੇਡਾਂਗੇ ਨਰੋਲ ਦਾ ਟੂਰਨਾਮੈਂਟ ਬਿਲਕੁਲ ਖੇਡਾਂਗੇ ਬਾਈ ਹਾਂਜੀ ਪੀਵੀ ਸੱਬੀ ਵਾਲਾ ਲਾਈਵ ਆ ਚੱਲੂ ਕੱਲ ਨੂੰ ਚਣੇ ਅੱਜ ਕੱਲ ਤੇ ਗੁਰੀ ਵੀ ਲਾਈਵ ਕਰਨ ਲੱਗ ਗਏ ਬਹੁਤ ਵੱਡਾ ਧੰਨਵਾਦ ਆ ਵੀਰੇ ਗੁਰੀ ਮੰਗ ਗਿਆ ਲੈ ਵੀ ਇੱਧਰ ਵੀ ਮੈਚ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ ਗਰਾਊਂਡ ਨੰਬਰ 2 ਦੇ ਵਿੱਚ ਔਰ ਇੱਧਰ ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ ਸਵਰਗੀ ਅਵਤਾਰ ਸਿੰਘ ਜੀ ਉਹਨਾਂ ਦੀ ਯਾਦ ਵਿੱਚ ਸਰਦਾਰ ਸਰਦੀਪ ਸਿੰਘ ਜੀ ਚੰਡੀਗੜ੍ਹ ਲਾਭ ਸਿੰਘ ਜੀ ਸਾਡੇ ਬਹੁਤ ਸਤਿਕਾਰ ਦੇ ਯੋਗ ਨੇ ਬਾਈ ਸੋਨੂੰ ਖਾਨ ਜੀ ਗੁਰਦੀਪ ਸਿੰਘ ਜੀ ਨਾਲ ਅਮਰਿੰਦਰ ਸਿੰਘ ਜੀ ਬੌਂਟੀ ਇਹਨਾਂ ਵੀਰਾਂ ਦੇ ਵੱਲੋਂ ਜਿਹੜਾ ਪ੍ਰਾਈਜ਼ ਵਿੱਚ ਵਾਧਾ ਕੀਤਾ ਗਿਆ ਪਹਿਲੇ ਪ੍ਰਾਈਜ਼ 21,000 ਪ੍ਰਾਈਜ਼ ਵਿੱਚ 5,500 ਰੁਪਏ ਜਿਹੜਾ ਐਡ ਕੀਤਾ ਗਿਆ ਔਰ ਨਾਲ ਹੀ ਐਲਾਨ ਕਰਵਾਉਂਦੇ ਨੇ ਸਾਡੇ ਬਹੁਤ ਸਤਿਕਾਰ ਦੇ ਯੋਗ ਸਰਦਾਰ ਸੁਰਜੀਤ ਸਿੰਘ ਜੀ ਚੰਡੀਗੜ੍ਹ ਨਾਲ ਲਾਭ ਸਿੰਘ ਜੀ ਉਹ ਕਹਿੰਦੇ ਵੀ ਫਾਈਨਲ ਦੇ ਸ਼ਾਸਤਰੀ ਦੀ ਟੀਮ ਦੇ ਨਾਲ ਕਹਿੰਦੇ ਪੇਚਾ ਪੈਣਾ ਹੈ ਇੱਕ ਪਾਸੇ ਜਿਹੜੇ ਮਾਨਸਾ ਦੀ ਟੀਮ ਹੈ ਤੇ ਇੱਕ ਪਾਸੇ ਜਿਹੜੇ ਕਹਿੰਦੇ ਭੜਾਕੇ ਪੈਂਦੇ ਆ ਦੁਨੀਆ ਦੇ ਕਹਿੰਦੇ ਮਹਿੰਗੇ ਬੋਲਦੇ ਖਿਡਾਰੀਆਂ ਦੀ ਟੱਕਰ ਆ ਨਾਲੀ ਕਿੰਨੇ ਕਿੰਨੇ ਇਧਰਲੇ ਪਾਸੇ ਤਿੰਨ ਤੇ ਤਿੰਨ ਇੱਕੋ ਹੀ ਆ ਇੱਕ
ਬੱਲੇ ਸਵਾਦ ਵਧਿਆ ਪਿਆ ਹੈ ਮਰਦੈੜੀ ਪਿੰਡ ਦਾ ਕਹਿੰਦੇ ਅੰਗਰੇਜ਼ ਆ ਸੈਂਟਰ ਦੇ ਵਿੱਚ ਬੜੇ ਲੰਬੇ ਟਾਈਮ ਦੇ ਨਾਲ ਖੇਡਦੇ ਗਰਾਊਂਡਾਂ ਦੇ ਵਿੱਚ ਰਾਜ ਕਰਦਾ ਤੁਰਿਆ ਰਿਹਾ ਹੈ ਵੱਡਾ ਬੱਲਾ ਸਾਡੀ ਕਹਿੰਦੇ ਖੇਡ ਵਾਲੀਬਾਲ ਦਾ ਹਰ ਨਾਲ ਮੈਂ ਤੱਕ ਰਿਹਾ ਵੀ ਖੱਬੇ ਪਾਸੇ ਨਾਗਰੇ ਪਿੰਡ ਦਾ ਪਿਰਥੀ ਆ ਦੁਨੀਆ ਜਾਦੂਗਰ ਕਹਿੰਦੀ ਹੈ ਚੁੱਭਰ ਨੂੰ ਤੇ ਨਾਲ ਆ ਮੁੰਡਾ ਉੱਥੇ ਇਨਸਾਨ ਬਹੁਤ ਵਧੀਆ ਦੇ ਮੈਦਾਨ ਦੇ ਵਿੱਚ ਹੋਈ ਪਈ ਹੈ ਗੱਲਾਂ ਕਹਿੰਦੇ ਤੇ ਕਾਹਨੇ ਲੱਗੀਆਂ ਪਈਆਂ ਨੇ ਬਹੁਤ ਵੱਡਾ ਧੰਨਵਾਦ ਹੈ ਜਿੰਨੇ ਵੀ ਸਾਡੇ ਭਰਾ ਪਹੁੰਚੇ ਹੋਏ ਆ ਸਵਰਗਵਾਸੀ ਅਵਤਾਰ ਸਿੰਘ ਜੀ ਲਈ ਜਿਹਨਾਂ ਨੇ ਆਪ ਵੀ ਵਾਲੀਬਾਲ ਬਹੁਤ ਤਕੜੀ ਖੇਡੀ ਹੈ ਤਲਵੰਡੀ ਵਾਲਿਆ ਉਹਨਾਂ ਦੀ ਯਾਦ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਚੰਡੀਗੜ੍ਹ ਸਰਦਾਰ ਲਾਲ ਸਿੰਘ ਜੀ ਬਾਈ ਮੋਂਟੀਅਰ ਗਏ ਜਿਹਨਾਂ ਨੇ ਇਨਾਮਾਂ ਦੇ ਵਿੱਚ ਵਾਧਾ ਕੀਤਾ ਲਾਲ ਸਿੰਘ ਜੀ ਬਹੁਤ ਵੱਡਾ ਧੰਨਵਾਦ ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ ਨੇ ਤੇ ਜਿਹੜੇ ਵੀਰ ਕਹਿੰਦੇ ਵੀ ਫਾਈਨਲ ਦੀਆਂ ਦੋਵੇਂ ਟੀਮਾਂ ਦੇ ਪਲੇਅਰਾਂ ਦਾ ਸਨਮਾਨ ਆਪਾਂ ਹਰ ਇੱਕ ਪਲੇਅਰ ਨੂੰ 200 ਰੁਪਏ ਦੇ ਗੇਟ ਦਾ ਮਾਨ ਕਰਾਂਗੇ ਬਹੁਤ ਬਹੁਤ ਧੰਨਵਾਦ ਹੈ ਹਰ ਨਾਂ ਦੀ ਸਾਡੇ ਐਨਆਰਆਈ ਵੀਰਾਂ ਦਾ ਜੀ ਆਪਾਂ ਦੇਣ ਨਹੀਂ ਦੇ ਸਕਦੇ ਹੈ ਇੱਕ ਬਾਲ ਆ ਸਾਡਾ ਵੀਰ ਕਨੇਡਾ ਵਾਲਾ ਨਾਲ ਸਾਡਾ ਵੀਰ ਹਰਦੀਪ ਆਸਟ੍ਰੇਲੀਆ ਔਰ ਨਾਲ ਖੀਰੂ ਆਸਟ੍ਰੇਲੀਆ ਤੇ ਭਰਾ ਸਾਡਾ ਪਰਮਿੰਦਰ ਹੈ ਵੱਡੇ ਮਾਣ ਪਿਆਰਾ ਸਾਡੀ ਜ਼ਿੰਦਗੀ ਦੇ ਬੜੇ ਅਜੀਜ਼ ਮਿੱਤਰ ਨੇ ਜਿਹੜੇ ਭਰਾਵਾਂ ਨੇ ਰਲ ਮਿਲ ਕੇ ਅੱਜ ਦੇ ਸਕੇ ਟੂਰਨਾਮੈਂਟ ਨੂੰ ਜਿਹੜਾ ਸਫਲਤਾ ਵੱਲ ਵਧਾਇਆ ਹੈ ਔਰ ਉੱਧਰ ਬਹੁਤ ਵੱਡਾ ਧੰਨਵਾਦ ਬਾਈ ਮਹਿਕਮਾਨ ਨਾਲ ਸੱਜੇ ਪੰਨੂ ਤੇ ਹਰਵਿੰਦਰ ਬਿੱਤੀ ਜੋਤ ਭਤੀਰ ਹੋਣੀ ਇਹਨਾਂ ਭਰਾਵਾਂ ਨੇ ਕਹਿੰਦੇ ਵੱਡੇ ਪ੍ਰਬੰਧ ਕੀਤੇ ਅੱਜ ਦੇ ਵੱਡੇ ਕੱਪ ਦੇ ਲਈ ਨਾ ਉਹ ਸਾਹਮਣੇ ਨੰਬਰ ਇੱਕ ਹੋਰ ਬਿੱਤੀ ਸ਼ਰਮਾ ਕਲੱਬ ਚੈਨੇਵਾਲ ਦੀ ਟੀਮ ਦੇ ਖਾਤੇ ਵਿੱਚ ਜਾ ਜੁੜ ਗਿਆ ਹੈ ਕਹਿੰਦੀ ਕਿੰਨੇ ਕਿੰਨੇ ਹੋ ਗਏ ਗੁੱਲੀ ਦੇ ਵੀਰ ਅਵਤਾਰ ਸਿੰਘ ਵੱਲੋਂ ਗੁੱਲੀ ਦਾ ਹਰੇਕ ਪੁਆਇੰਟ 500 ਦਾ ਅੰਗਰੇਜ਼ੀ ਸਿੰਗਲ ਐਂਡ ਸਮਾਇਲ 500 ਠੀਕ ਹੈ ਜੀ ਨਾਲ ਹੀ ਉਧਰ ਗੁੱਲੀ ਦੇ ਵੀਰ ਬਾਈ ਅਵਤਾਰ ਸਿੰਘ ਵੱਲੋਂ ਯੂਐਸਏ ਜਾਣਾ ਵੀਰ ਉਹ ਭਰਾ ਕਹਿੰਦਾ ਵੀ ਅੰਗਰੇਜ਼ ਦੀ ਸਮੈਚ ਦਾ ਆਪਾਂ 500 ਦੇਵਾਂਗੇ ਔਰ ਗੁੱਲੀ ਦਾ ਹਰ ਇੱਕ ਪੁਆਇੰਟ 200 ਦਾ 500 ਦਾ ਹੋਵੇਗਾ ਗੁੱਲੀ ਦਾ ਹਰ ਇੱਕ ਪੁਆਇੰਟ ਵੀ 500 ਦਾ ਤੇ ਅੰਗਰੇਜ਼ ਦੀ ਸਮੈਸ਼ ਦਾ ਵੀ ਸਾਡੇ ਵੀਰ ਕਹਿੰਦੇ ਵੀ 500 ਦੇ ਨਾਲ ਆਪਾਂ ਮਾਣ ਕਰਨਾ ਉਹ ਨੋਟਾਂ ਤੋਂ ਮਹਿੰਗੀ ਚੀਜ਼ ਜਿਹੜੀ ਆ ਬਈ ਜਿੰਦ ਜਾਨ ਤੇਰੇ ਤੋਂ ਵਾਰਾਂਗੇ ਉਹ ਨੋਟਾਂ ਤੋਂ ਮਹਿੰਗੀ ਚੀਜ਼ ਜਿਹੜੀ ਜਿੰਦ ਜਾਨ ਤੇਰੇ ਤੋਂ ਵਾਰਾਂਗੇ ਨੰਬਰ ਇੱਧਰ ਇੱਕ ਹੋਰ ਜਿਹੜਾ ਪੈਂਡੀ ਸ਼ਰਮਾ ਕਲੱਬ ਚੈਨੇਵਾਲ ਦੀ ਟੀਮ ਦੇ ਖਾਤੇ ਵਿੱਚ ਜਾ ਜੁੜ ਗਿਆ ਮੈਚ ਦੇ ਕਹਿੰਦੇ ਚੋਟੀ ਦਾ ਖੇਡਾ ਜਾ ਰਿਹਾ ਆਹ ਖੇਡ ਦੇ ਮੈਦਾਨ 'ਚ ਆਹ ਮੁੰਡਾ ਕਹਿੰਦੇ ਸਚਿਨ ਹੈ ਆਹ ਸ਼ਮਤੀਰ ਵਾਲੀ ਪਿੰਡ ਆ ਮੁੰਡੇ ਦਾ ਤੇ ਕਹਿੰਦੇ ਬੜੀ ਚੁਸਤੀ ਫੁਰਤੀ ਹੈ ਮੁੰਡੇ 'ਚ ਅਭਿਸ਼ੇਕ ਬਲੋਟ ਉਹਦਾ ਜਿਹੜਾ 200 ਰੁਪਇਆ ਬਾਈ ਹਰ ਸ਼ਰਮਾ ਘਨੌਰ ਨੇ ਜਿਹੜਾ ਬੋਲਿਆ ਸੀਗਾ ਵੀਰੇ ਉਹ ਬਾਈ ਚਾਂਗਰੀ ਪਿੰਡ ਦੇ ਬਰਿੰਦਰ ਤੋਂ ਆਕੇ ਜ਼ਰੂਰ ਪ੍ਰਾਪਤ ਕਰ ਲਵੇ ਅਭਿਸ਼ੇਕ ਬਾਲੋਟ 200 ਰੁਪਇਆ ਆਪਣਾ ਜ਼ਰੂਰ ਆ ਕੇ ਪ੍ਰਾਪਤ ਕਰ ਲਵੇ ਮੇਰੀ ਬੇਨਤੀ ਹੈ ਇਹ ਵੀ ਤਰਨ ਗੁਰੀ ਬਹੁਤ ਬਹੁਤ ਧੰਨਵਾਦ ਤੁਹਾਡਾ ਮੰਗੇ ਬਾਈ ਨੰਬਰ ਇੱਕ ਵਾਰੀ ਜ਼ਰੂਰ ਸਾਂਝੇ ਕਰ ਦਿਓ ਮੇਰਾ ਵੀਰ ਕਿੰਨੇ ਕਿੰਨੇ ਹੋ ਗਏ 6 ਕਿ 7 ਹੋ ਗਏ ਛੇ ਤੇ ਇੱਕ ਲਓ ਜੀ ਅਭਿਸ਼ੇਕ ਨਾਲ ਹੀ ਬਾਈ ਲਾਲ ਸਿੰਘ ਜੀ ਉਹਨਾਂ ਨੂੰ ਮੇਰੀ ਬੇਨਤੀ ਹੈ ਕਿਰਪਾ ਕਰਕੇ ਆ ਜਾਣ ਸਾਡੇ ਬਹੁਤ ਸਤਿਕਾਰ ਦੇ ਯੋਗ ਸਰਦਾਰ ਲਾਲ ਸਿੰਘ ਜੀ ਉਹ ਕਿਰਪਾ ਕਰਕੇ ਆ ਜਾਣ ਸਾਡੇ ਵੀਰ ਉਚੇਚੇਦਾਰ ਦੇ ਪੁੱਜੇ ਹੋਏ ਆ ਲਾਲ ਸਿੰਘ ਜੀ ਚੰਡੀਗੜ੍ਹ ਔਰ ਨਾਲ ਸੁਰਜੀਤ ਸਿੰਘ ਜੀ ਸਰਦਾਰ ਅਵਤਾਰ ਸਿੰਘ ਜੀ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਵੱਲੋਂ ਵੱਡੇ ਮਾਣ ਪਿਆਰ ਜਿਹੜੇ ਆਏ ਆ ਬਹੁਤ ਵੱਡਾ ਧੰਨਵਾਦ ਮੈਂ ਵੀ ਹੁਣ ਆ ਜਾਓ ਆਪਾਂ ਮੈਚ ਸ਼ੁਰੂ ਕਰ ਦਈਏ ਕੀ ਰੋਲਾ ਜੀ ਸਕੋਰ ਆ ਤਰਨੇ 6-1 5-1 ਪਾਂਚ ਇਧਰ ਉਧਰ 1-5 ਚੇਂਜ ਤੁਸੀਂ
ਦੂਰੀ ਬੜੀ ਆ ਮੁੰਡੇ ਬਲੋਟ ਵਾਲਿਆਂ ਨੂੰ ਦੇਈਏ ਪ੍ਰਾਈਜ਼ ਬਾਈ ਆਪਾਂ ਕਿਰਪਾ ਕਰਕੇ ਨੇੜੇ ਰਵੇ ਬਲੋਟ ਵਾਲੇ ਮੁੰਡਿਆਂ ਨੂੰ ਮੈਂ ਬੇਨਤੀ ਕਰਦਾ ਵੀਰੇ ਕਿਰਪਾ ਕਰਕੇ ਨੇੜੇ ਆ ਗਿਆ ਉਹਨਾਂ ਨੂੰ ਚੌਥਾ ਪ੍ਰਾਈ ਦਿੱਤਾ ਜਾਵੇਗਾ ਓਏ ਬਾਲ ਓਏ ਸੱਜਣ ਯਾਰ ਐਂਡ ਗੱਲਬਾਤ ਯਾਰ ਆਪਾਂ ਪਾ ਦਿੱਤਾ ਇਧਰਲੇ ਪਾਸੇ ਇਹ ਆ ਸੱਜਣ ਸਤੀਰ ਵਾਲੀ ਹੱਦਾਂ ਸਰਹੱਦਾਂ ਤੇ ਵਸਿਆ ਹੋਇਆ ਪਿੰਡ ਹੈ ਵੀ ਪੱਠਿਆਂ ਚੋਂ ਤਾਤੀ ਗੁੰਮਣ ਦਾ ਸਾਡੇ ਘਰ ਵਿੱਚ ਪੈ ਗਏ ਸੋਗ ਜਿਹਾ ਤੇ ਬਿਜਲੀ ਦੇ ਬਿੱਲ ਆਵਣ ਦਾ ਸਾਨੂੰ ਭੈ ਮਰਗਾਂ ਦੇ ਭੋਗ ਜਿਹਾ ਸਾਡੇ ਸਦਾ ਸੁਹਾਗਣ ਨਹੀਂ ਵਸਦੀ ਸਾਡੇ ਚੂੜੇ ਜਾਂਦੇ ਖਿੰਦ ਗੁੜੇ ਤੇ ਮੇਰਾ ਸਤਲੁਜ ਲਾਗੇ ਔਰ ਟਿੱਬਿਆਂ ਦੇ ਵਿੱਚ ਛੋਟਾ ਜਿਹਾ ਇੱਕ ਪਿੰਡ ਗੁੜੇ ਇੱਧਰ ਪਰ ਮੁੰਡਾ ਕਦੇ ਬਾਰਡਰ ਦੇ ਪਿੰਡਾਂ ਦਾ ਸੱਚਣ ਸਤੀਰ ਵਾਲੀ ਦੇ ਲਈ ਹੈ ਨਾ ਭੰਧੇਰ ਜੀ ਸਾਡੇ ਉਹਨਾਂ ਦੇ ਵੱਲੋਂ 200 ਦੇ ਵੱਡੇ ਮਾਣ ਆਏ ਜਿਹੜਾ ਪਿਛਲਾ ਟੱਪਾ ਪਾਇਆ ਹੈ ਮੈਂ ਵੀ ਤੇਰਾ ਸੱਚਣ 200 ਮੇਰੇ ਕੋਲੇ ਆ ਗਿਆ ਮੇਰਾ ਵੀਰ ਔਰ ਇੱਕ 200 ਹੋਰ ਸਾਡੇ ਬਾਈ ਜੋਤ ਹੋਣਾ ਵੱਲੋਂ ਵੀ ਪਹੁੰਚਦਾ ਕਰ ਦਿੱਤਾ ਗਿਆ ਬਹੁਤ ਵੱਡਾ ਧੰਨਵਾਦ ਵੱਡੇ ਮਾਣ ਪਿਆਰ ਜਿਹੜੇ ਦਿੱਤੇ ਜਾ ਰਹੇ ਜੀ ਵੀਰੇ ਬਲੋਟ ਵਾਲੇ ਮੁੰਡੇ ਸਟੇਜ ਤੇ ਆਓ ਜੀ ਬਲੋਟ ਦੀ ਟੀਮ ਜੀਤੇ ਬਾਈ ਆਓ ਪ੍ਰਾਈਜ਼ ਲਓ ਮੇਰਾ ਵੀਰ ਲੈ ਵੀ ਆ ਜਾਓ ਬਲੋਟ ਵਾਲੇ ਮੁੰਡੇ ਸਾਰੇ ਆ ਜਾਣ ਮੇਰੀ ਬੇਨਤੀ ਹੈ ਵੀਰੇ ਰਵੀ ਵੀ ਆ ਜੇ ਬਹਾਦਰ ਗੜੀਆ ਜੀ ਬਾਈ ਬਹੁਤ ਵਧੀਆ ਖੇਡੇ ਮੁੰਡੇ ਸਾਰੇ ਦੇ ਸਾਰੇ ਫਾਈਨਲ ਹੀ ਆ ਜੀ ਜੀਤਾ ਯੂਟਿਊਬਰ ਔਰ ਨਾਲ ਸਾਡਾ ਵੀਰ ਅਸ਼ਵਿਨ ਖੇਡਿਆ ਅੱਜ ਬਹਾਦਰ ਗੜੀਆ ਔਰ ਟੀਮ ਜਿਹੜੀ ਚੌਥੇ ਨੰਬਰ ਤੇ ਰਹੀ ਅੱਜ ਦੇ ਸਕੇ ਟੂਰਨਾਮੈਂਟ ਦੇ ਵਿੱਚ ਬਹੁਤ ਮੈਂ ਵੱਡਾ ਧੰਨਵਾਦ ਕਰਾਂਗਾ ਬਾਈ ਸਾਡਾ ਖੀਰੂ ਆਸਟ੍ਰੇਲੀਆ ਤੇ ਨਾਲ ਇਕਬਾਲ ਭਧੇਰ ਔਰ ਬਾਈ ਹਰਦੀਪ ਆਸਟ੍ਰੇਲੀਆ ਤੇ ਬਾਈ ਸਾਡਾ ਪਰਮਿੰਦਰ ਔਰ ਜੋਤ ਵਰਗੇ ਸਾਡੇ ਵੀਰਾਂ ਦੇ ਵੱਲੋਂ ਵਧੀਆ ਪ੍ਰਾਈਜ਼ ਰੱਖਿਆ ਗਿਆ ਔਰ ਨਾਲ ਹੀ ਔਰ ਨਾਲ ਹੀ ਜਿਹੜਾ 5,500 ਰੁਪਇਆ ਅਲੱਗ ਤੋਂ ਦਿੱਤਾ ਜਾ ਰਿਹਾ ਸਵਰਗੀ ਅਵਤਾਰ ਸਿੰਘ ਜੀ ਉਹਨਾਂ ਦੀ ਯਾਦ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਚੰਡੀਗੜ੍ਹ ਨਾਲ ਲਾਭ ਸਿੰਘ ਜੀ ਭਧੇਰ ਸੋਨੂੰ ਖਾਨ ਬਾਈ ਗੁਰਦੀਪ ਸਿੰਘ ਜੀ ਅਮਨਿੰਦਰ ਮੁੰਟੀ ਸ਼ੇਰੂਆ ਵੀਰਾਂ ਦੇ ਵੱਲੋਂ ਜਿਹੜਾ ਅਲੱਗ ਤੋਂ ਭਰਾਵਾਂ ਵੱਲੋਂ ਜਿਹੜਾ ਹੋਰ ਐਡ ਕੀਤਾ ਗਿਆ 5,500 ਰੁਪਇਆ ਉਹ ਦਿੱਤਾ ਜਾ ਰਿਹਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੱਡੀਆਂ ਮੁਬਾਰਕਾਂ ਨੇ ਬਲੋਟ ਦੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਅੱਜ ਦੇ ਸਕੇ ਟੂਰਨਾਮੈਂਟ ਦੇ ਵਿੱਚ ਔਰ 10,000 ਤੇ 200 ਰੁਪਏ ਦੀ ਜਿਹੜੀ ਜੇਤੂ ਟੀਮ ਰਹੀ ਹੈ ਬਹੁਤ ਵੱਡੀ ਮੁਬਾਰਕਾਂ ਦਿਲੋਂ ਮੈਂ ਧੰਨਵਾਦ ਕਰਦਾ ਅੱਜ ਦੇ ਸਕੇ ਟੂਰਨਾਮੈਂਟ ਦੇ ਵਿੱਚ ਹਿੱਸਾ ਪਾਇਆ ਵੀਰਾਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਔਰ ਇੱਧਰਲੇ ਪਾਸੇ ਵੀ ਮੈਂ ਵੀ ਨੰਬਰ ਜ਼ਰੂਰ ਦੱਸੋ ਕਿੰਨੇ ਕਿੰਨੇ ਇੱਕ ਵਾਰੀ ਸਾਂਝੇ ਕਰ ਦਈਏ ਵੀਰੇ ਆਪਾਂ ਪਤਾ ਚੌਧਰੀ ਰਹਿਣ ਗੁਜਰ ਬਾਈ ਵੇਟ ਜੀ ਬਹੁਤ ਬਹੁਤ ਧੰਨਵਾਦ ਜਿਹੜੇ ਭਰਾਵਾਂ ਨੇ ਵੱਡੇ ਮਾਣ ਦਿੱਤੇ ਆ ਕਿੰਨੇ ਕਿੰਨੇ ਪੈਂਟ ਹੋ ਗਏ ਦੱਸੀ ਤਰਦੇ ਛੇ ਕਸ਼ਗੋਰ ਆ ਜੀ ਛੇ ਇੱਕ ਛੇ ਚੈਣੇਵਾਲ ਇੱਕ ਮਰਦੜੀ ਛੇ ਤੇ ਇੱਕ ਠੀਕ ਹੈ ਜੀ ਲੈ ਵੀ ਛੇ ਨੰਬਰ ਆ ਮੈਂਡੀ ਸ਼ਰਮਾ ਕਲੱਬ ਚੈਣੇਵਾਲ ਦੀ ਟੀਮ ਦੇ ਔਰ ਇੱਧਰਲੇ ਪਾਸੇ ਇੱਕ ਨੰਬਰ ਆ ਜਿਹੜਾ ਮਰਦਾ ਹੈੜੀ ਦੀ ਟੀਮ ਦਾ ਜੀ ਛੇ ਤੇ ਇੱਕ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਹਾਲੇ ਤੇ 19 ਪੁਆਇੰਟ ਹੋਣਗੇ ਤੇ ਹੋਣਗੇ ਕਿਸੇ ਗੱਲ ਦੇ ਨਾਲ 19 ਪੁਆਇੰਟ ਹੋ ਜਾਣਗੇ ਪਰ ਹਾਲੇ ਟਾਈਮ ਲੱਗ ਜੂਗਾ ਆਹ 6 ਪੁਆਇੰਟ ਆ ਜਿਹੜੇ ਮੈਂਡੀ ਸ਼ਰਮਾ ਕਲੱਬ ਚੈਣੇਵਾਲ ਦੀ ਟੀਮ ਦੇ ਇੱਕ ਨੰਬਰ ਮਰਦੈੜੀ ਦੀ ਟੀਮ ਦਾ ਖੇਡਿਆ ਜਾ ਰਿਹਾ ਹੈ ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ ਚੌੜੀਆਂ ਹੇਕਾਂ ਤੇ ਮਨਮੋਹਣੇ ਆ ਗਏ ਵਿੱਚ ਮੈਦਾਨਾਂ ਦੇ ਆਓ ਦੇਖਣ ਵਾਲੇ ਹੁੰਦੇ ਦੋਸਤੋ ਜੌਹਰ ਜਵਾਨਾਂ ਦੇ
ਦੇਖਣ ਵਾਲੇ ਹੁੰਦੇ ਦੋਸਤੋ ਯਾਰ ਜਵਾਨਾਂ ਦੇ ਅੱਜ ਦੇ ਕਹਿੰਦੇ ਭਰਾਵਾਂ ਨੇ ਧੰਨ ਧੰਨ ਕਰਵਾ ਦਿੱਤੀ ਹੈ ਔਰ ਕਹਿੰਦੇ ਵੀਰਾਂ ਨੇ ਵੱਡਾ ਕਹਿੰਦੇ ਕੱਪ ਕਰਵਾ ਦਿੱਤਾ ਹੈ ਔਰ ਗੱਲਬਾਤ ਕਹਿੰਦੇ ਟਿਕਾਣੇ ਹੈ ਜਿਹੜੀ ਲੱਗੀ ਪਈ ਹੈ ਔਰ ਛੇ ਤੋਂ ਸੱਤ ਹੁਣ ਕੌਣ ਕਰੂਗਾ ਇੱਧਰ ਸੁੱਖਾ ਖੇਡਦਾ ਨਿੱਟਦੇ ਔਰ ਦੂਜੇ ਪਾਸੇ ਕਹਿੰਦੇ ਪਰਮਾ ਖੇਡਦਾ ਹੈ ਗੱਡੀ ਨਾਲ ਸਨਮਾਨਿਆ ਗਿਆ ਖਿਡਾਰੀ ਹੈ ਕੱਲ ਕਹਿੰਦੇ ਲੱਗੀ ਪਈ ਟਿਕਾਣੇ ਹੈ ਦੂਜਾ ਸੈਮੀ ਹੈ ਇਸ ਤੋਂ ਬਾਅਦ ਇੱਕ ਫਾਈਨਲ ਮੈਚ ਹੈ ਆਪਣੇ ਕੋਲੇ ਬਾਕੀ ਰਹਿੰਦਾ ਹੈ ਤੇ ਫਿਰ ਆ ਮੇਲੇ ਨੇ ਯਾਦਾਂ ਛੱਡ ਜਾਣੀਆਂ ਨੇ ਤੇ ਫਿਰ ਇੱਕ ਸਾਲ ਬਾਅਦ ਇਸ ਧਰਤੀ ਤੇ ਰੌਣਕਾਂ ਔਰ ਜਿਹੜੀਆਂ ਵੱਡੀਆਂ ਲੱਗਣਗੀਆਂ ਫਿਰ ਇੱਕ ਸਾਲ ਬਾਅਦ ਮੇਰੇ ਮਿੱਤਰੋ ਆਪਾਂ ਇਕੱਠੇ ਹੋਵਾਂਗੇ ਤੇ ਇਸੇ ਮੇਲੇ ਦੇ ਫਿਰ ਇੱਦਾਂ ਭੰਗੜੇ ਪੈਣਗੇ ਨੋਟਾਂ ਦੀ ਵਰਖਾ ਹੋਣੀ ਆ ਔਰ ਕਹਿੰਦੇ ਲੋਕਾਂ ਨੇ ਸਵਾਦ ਲੈਣਾ ਤੇ ਫਿਰ ਕਈ ਰਿਕਾਰਡ ਬਣ ਜਾਣਗੇ ਤੇ ਕਈ ਔਰ ਟੁੱਟ ਜਾਣਗੇ ਵੀ ਜਿੱਥੋਂ ਤੱਕ ਜਾ ਕੇ ਲੋਕੀ ਤੌਬਾ ਕਰ ਜਾਂਦੇ ਆ ਆਪਾਂ ਉੱਥੋਂ ਸ਼ੁਰੂਆਤ ਕਰੀ ਦੀ ਹੈ ਔਰ ਕਰ ਦਿੱਤੇ ਨੇਰਾ ਆਪਾਂ ਚਿੱਟਿਆਂ ਦਿਨਾਂ ਚ ਤੇ ਚਿੱਟੀ ਕਾਲੀ ਬੋਲੀ ਰਾਤ ਕਰੀ ਦੀ ਹੈ ਕੰਮ ਤਾਂ ਟੁੱਟਾਂ ਨੇ ਕੱਢੇ ਕਦੇ ਪੈਰ ਨਹੀਂ ਉਹ ਛੱਡੇ ਪੂਰੇ ਕਾਗਜ਼ੀ ਹਾਲਾਤ ਬੋਲਦੇ ਤੇ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਔਰ ਸਾਡੇ ਪੱਲਿਆਂ ਰਿਕਾਰਡ ਬੋਲਦੇ ਆ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਔਰ ਸਾਡੇ ਪੱਲਿਆਂ ਰਿਕਾਰਡ ਬੋਲਦੇ ਰਿਕਾਰਡ ਬੋਲਣਗੇ ਆ ਕਹਿੰਦੇ ਟੂਰਨਾਮੈਂਟ ਦੇ ਪਿਛਲੇ ਸਾਲ ਦੀ ਤਰ੍ਹਾਂ ਤੇ ਕਹਿੰਦੇ ਚਰਚਾ ਰਹੂਗੀ ਹੈ ਵੀ ਮੁੰਡਿਆਂ ਨੇ ਧੰਨ ਧੰਨ ਕਰਵਾ ਦਿੱਤੀ ਹੈ ਨਾ ਵੀ ਦੂਜਾ ਨੰਬਰ ਹੁਣ ਕੌਣ ਜੋੜਦਾ ਵਕਤ ਨੇ ਫੈਸਲੇ ਕਰ ਦੇਣੇ ਆ ਮਰਦਾਂ ਦੀ ਪਿੰਡ ਦਾ ਕਹਿੰਦੇ ਅੰਗਰੇਜ਼ ਦੁਨੀਆਂ ਦਾ ਵੱਡਾ ਮਾਲਾ ਹੈ ਬੜੇ ਲੰਬੇ ਟਾਈਮ ਤੋਂ ਇਹਨਾਂ ਗਰਾਊਂਡਾਂ ਦੇ ਨਾਲ ਉਹ ਕਹਿੰਦੇ ਜੁੜਦਾ ਰਿਹਾ ਤੇ ਮਿਹਨਤ ਕਹਿੰਦੇ ਮੁੰਡੇ ਦੀ ਵੱਡੀ ਹੈ ਵੀ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ ਤੇ ਮੋਮਬੱਤੀ ਦੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ ਬਈ ਸੂਰਜ ਕਦੇ ਵੀ ਗਲੀਆਂ ਦੇ ਵਿੱਚ ਉਹ ਭਿੱਜਦੇ ਨਹੀਂ ਹੁੰਦੇ ਸੂਰਜ ਕਦੇ ਵੀ ਗਲੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ ਤੇ ਜਿਹੜੇ ਮਿਹਨਤ ਕਰਦੇ ਦੁਨੀਆਂ ਦੇ ਮਹਾਨ ਬਣ ਜਾਂਦੇ ਆ ਪਰ ਦੂਜਾ ਨੰਬਰ ਹੁਣ ਕੌਣ ਜੋੜਦਾ ਇਹਦੇ ਕਹਿੰਦੇ ਫੈਸਲੇ ਹੋ ਜਾਣਗੇ ਟਾਈਮ ਲੱਗੂਗਾ ਔਰ ਟੀਮਾਂ ਕਹਿੰਦੇ ਵੱਡੀਆਂ ਬਣੀਆਂ ਹੋਈਆਂ ਨੇ ਬਾਬਾ ਗਲਤੀ ਕਰ ਗਿਆ ਔਰ ਕਹਿੰਦੇ ਬਾਬਾ ਗਲਤੀ ਕਰ ਗਿਆ ਵੀ ਸਾਨੂੰ ਕਹਿੰਦੇ ਤੁਸੀਂ ਰਾਮ ਨਾਮ ਲੁੱਟ ਲਓ ਆਪ ਬਾਬੇ ਮੌਜਾਂ ਲੁੱਟਦੇ ਸਾਨੂੰ ਕਹਿੰਦੇ ਤੁਸੀਂ ਰਾਮ ਨਾਮ ਲੁੱਟ ਲਓ ਤੇ ਆਪ ਬਾਬੇ ਮੌਜਾਂ ਲੁੱਟਦੇ ਸਾਨੂੰ ਨਾਮ ਦਾ ਜਹਾਜ਼ ਦੇ ਕੇ ਬਾਬੇ ਹਵਾਈ ਜਹਾਜ਼ ਆਪ ਚੜ ਗਏ ਔਰ ਮੁੰਡਾ ਸਿੱਖ ਗਿਆ ਲੀਡਰੀ ਕਰਨੀ ਹੈ ਤੇ ਗੰਜਿਆਂ ਨੂੰ ਕੰਘੇ ਵੇਚਦਾ ਖੂਨ ਚੂਸ ਗਿਆ ਸਾਡਾ ਮਹਿੰਗਾਈ ਹੈ ਤੇ ਖੂਨਦਾਨ ਕਿੱਥੋਂ ਕਰੀਏ ਸੁਬਾ ਉੱਠ ਆਪਾਂ ਗੁਰੂ ਘਰੇ ਜਾਈਦਾ ਤੇ ਬਿਜਲੀ ਦੀ ਕੁੰਡੀ ਪੱਟ ਕੇ ਉਹ ਗੱਲਾਂ ਕਹਿੰਦੇ ਜੀਤੇ ਵਾਲਾ ਜਦੋਂ ਲਿਖਦਾ ਤੇ ਫਿਰ ਹੁੰਦੀ ਕਮਾਲ ਹੈ ਲੈ ਵੀ ਤਿੰਨ ਹੋ ਗਏ ਦੱਸੀ ਮੇਰਾ ਬਾਈ ਵਰਿੰਦਰ ਤਿੰਨ ਹੀ ਹੋ ਗਏ ਦੇਖੀ ਤਿੰਨ ਹੋ ਗਏ ਤਿੰਨ ਤੇ ਛੇ ਠੀਕ ਹੈ ਜੀ ਤਿੰਨ ਤੇ ਛੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਤਿੰਨ ਨੰਬਰ ਆ ਜਿਹੜੇ ਉਹ ਮਰਦਾ ਹਿੱਟ ਦੀ ਟੀਮ ਦੇ ਔਰ ਛੇ ਨੰਬਰ ਜਿਹੜੇ ਮੈਂ ਵੇਖ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਮੈਂਡੀ ਸ਼ਰਮਾ ਕਲੱਬ ਚੈਣੇਵਾਲ ਦੀ ਟੀਮ ਦੇ ਹੈ ਬੜਾ ਤਗੜਾ ਮੁਕਾਬਲਾ ਖੇਡ ਦੇ ਮੈਦਾਨ ਚ ਖੇਡਿਆ ਜਾ ਰਿਹਾ ਹੈ ਔਰ ਅਗਲਾ ਮੈਚ ਇੱਕ ਫਾਈਨਲ ਆਪਣੇ ਕੋਲੇ ਬਾਕੀ ਰਹਿ ਜਾਣਾ ਤੇ ਫਿਰ ਕਹਿੰਦੇ ਆ ਮੇਲੇ ਦੀਆਂ ਉਹ ਕਹਿੰਦੇ ਯਾਦਾਂ ਰਹਿ ਜਾਣਗੀਆਂ ਮੇਰੇ ਮਿੱਤਰੋ ਵੀ ਨਾ ਵਕਤ ਰੋਕਿਆ ਰੁਕਦਾ ਏ ਨਾ ਜੋਰ ਚੱਲੇ ਤਕਦੀਰਾਂ ਤੇ ਭੁੱਲੀਆਂ ਯਾਦਾਂ ਚੇਤੇ ਆਉਣਗੀਆਂ ਵੀ ਜਦੋਂ ਨਜ਼ਰ ਪੈਣੀ ਇੱਧਰ ਬਹੁਤ ਵੱਡਾ ਧੰਨਵਾਦ ਮੈਂ ਕਰਾਂਗਾ ਸਤਿਕਾਰਯੋਗ ਸਰਦਾਰ ਲਾਭ ਸਿੰਘ ਜੀ ਬਧੇਰ ਸਾਹਿਬ ਚੰਡੀਗੜ੍ਹ ਵੱਡੇ ਮਾਣ ਪਿਆਰ ਜਿਹੜੇ ਇਹਨਾਂ ਬੋਲਾਂ ਲਈ ਭੇਜੇ ਨੇ ਮੈਂ ਤੇ ਦਿਲੋਂ ਧੰਨਵਾਦ ਕਰਾਂਗਾ ਸੱਚੇ ਪਾਤਸ਼ਾਹ ਪਰਮਾਤਮਾ ਸਾਰੇ ਭਰਾਵਾਂ ਨੂੰ ਤਰੱਕੀਆਂ ਬਖਸ਼ੇ ਵੱਡੇ ਮਾਣ ਜਿਹੜੇ ਭੇਜ ਦਿੱਤੇ ਨੇ ਲੈ ਵੀ ਚਾਰ ਹੋ ਗਏ ਚਾਰ ਤੇ ਛੇ ਹੋ ਗਿਆ ਹੈ ਦੂਜਾ ਸੈਮੀ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ ਇੱਧਰ ਇੱਕ ਵਾਰ ਫਿਰ ਤੋਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਉਹਨਾਂ ਸਾਰਿਆਂ ਵੀਰਾਂ ਦਾ ਜਿਨ੍ਹਾਂ ਨੇ ਅੱਜ ਦੇ ਸਕੇ ਟੂਰਨਾਮੈਂਟ ਦੇ ਲਈ ਸਾਨੂੰ ਵੱਡੇ ਯੋਗਦਾਨ ਦਿੱਤੇ ਨੇ ਸਾਡਾ ਵੀਰ ਹੈ ਭਾਈ ਪਰਵਿੰਦਰ ਕੋਹਲੀ ਹੈ ਔਰ ਨਾਲ ਇਕਬਾਲ ਭਦੇਰ ਕਨੇਡਾ ਔਰ ਨਾਲ ਖੀਰੂ ਆਸਟ੍ਰੇਲੀਆ ਤੇ ਭਰਾ ਸਾਡਾ ਹਰਦੀਪ ਆਸਟ੍ਰੇਲੀਆ ਇਹਨਾਂ ਭਰਾਵਾਂ ਨੇ ਕਹਿੰਦੇ ਵੱਡੇ ਯੋਗਦਾਨ ਦਿੱਤੇ ਹੈ ਉੱਥੇ ਸਵਰਗੀ ਅਵਤਾਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਸਰਦਾਰ ਸੁਰਜੀਤ ਸਿੰਘ ਚੰਡੀਗੜ੍ਹ ਆਪ ਸਿੰਘ ਜੀ ਭਦੇਰ ਨਾਲ ਬਾਈ ਸੋਨੂ ਖਾਨ ਗੁਰਦੀਪ ਸਿੰਘ ਜੀ ਅਮਰਿੰਦਰ ਸਿੰਘ ਮੋਟੀ ਇਹਨਾਂ ਵੀਰਾਂ ਦਾ ਵੱਡਾ ਯੋਗਦਾਨ ਜਿਹੜੇ ਭਰਾਵਾਂ ਨੇ ਜਿਹੜੇ ਪ੍ਰਾਈਜ਼ ਵਧਾ ਕੇ ਤੇ ਗੱਲ ਜਿਹੜੀ ਹੈ ਸਿਰੇ ਲਾ ਦਿੱਤੀ ਹੈ ਲੈ ਵੀ ਇੱਥੋਂ ਵਾਲੀਆਂ ਇੱਕ ਮਿੰਟ ਮੇਰੇ ਕੋਲ ਆਈ ਮੇਰਾ ਬਾਈ ਕੀ ਹੋ ਗਿਆ ਉਸੇ
ਬਾਲ ਆ ਗਈ ਬਈ ਓਏ ਸਮੈ ਪਰਮ ਚੈਨੇ ਵਾਲੀ ਆ ਦਰਸ਼ਾਦ ਵੀਰੇ ਮੋਟਾ ਦੇਖ ਕੇ ਲੀਡਰੀ ਕਰਨੀ ਕਹਿੰਦੀ ਇਹਨੂੰ ਕੰਬੀ ਵੀ हेलो मैं भी एक बार फिर तो सर्व चेंज हो चुकी है चार ते छे दा मुकाबला ये मेनू लगदा ना तरन चार ते छे चार से अबरे चार से जी चार मरदा एड़ी और छे नंबर जो है मेंडी शर्मा क्लब चैनेवाल दी टीम दे ने दो पॉइंटा दा फर्क है आओ सज्जन कोशिश ते करदा नंबर उधरले पासे जोड़न दे लई है पर नागरेवाले दा कहंदे तजुर्बा वड्डा है खेड वालीवाल दा आओ देखांगे कौन जोड़दा हुण पंजवां नंबर अपनी टीम दे लई है फैसले कहंदे वक्त ने कर देने ने भी समय जिहा बलवान ते ना पलवान कोई है आखिर वड्डियां वड्डियां दी कंड ला देंदा है हिम्मत करके देख ला जे गल बन जावे अगे वधण लई कौन किसे नूं राह दिंदा है इधर बहुत वड्डा धन्नवाद मैं ते करांगा नागरे वाले पिरथी दा टप्पा साडा वीर कह रहा परमिंदर और नाल खीरू आस्ट्रेलिया ते नाल भाई साडा इकबाल पधेर कनेडा हरदीप आस्ट्रेलिया इन्हां वीरां दे वल्लियों नागरे पिंड दे पिरथी दा टप्पा भी 200 दा ते नंदगढ़ दे जस्से दा टप्पा भी 200 दा आवेगा वीर कहिंदे नाल दी नाल आपां मान कर देंगे इन्हां वीरां ने ਪੱਟਾ ਮੈਂ ਧੰਨਵਾਦ ਕਰਾਂਗਾ ਇਹ ਕਦੇ ਕੱਲੇ ਕੱਲੇ ਟੱਪੇ ਨਾਲ ਕਿਤੇ ਬੁੱਲ ਪਾਇਆ ਜਾ ਰਿਹਾ ਹੈ ਵੀ ਬੁੱਲ ਪਹਿਣ ਸ਼ਰੀਰਾਂ ਦੇ ਤੇ ਜਿਹੜੇ ਲਾਉਂਦੇ ਮਿਹਰ ਦਾ ਉੱਠ ਕੇ ਉਹ ਧੰਨ ਚੋਰ ਜਵਾਨਾਂ ਦਾ ਬਈ ਲੈਜੰਡ ਭਰਿਆ ਮੇਲਾ ਲੁੱਟ ਕੇ ਤੇ ਇਹ ਅੜੀਅਲ ਘੋੜੇ ਨੇ ਉਹ ਕਰ ਹੀ ਜਾਂਦੇ ਨੇ ਮਨਮਾਨੀ ਤੇ ਰਾਜੇ ਖੇਲੇ ਹੱਟ ਪਾਸੇ ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ ਹੈ ਉਹ ਕੌਣ ਜੋੜਦਾ ਨੰਬਰ ਆਪਣੀ ਟੀਮ ਦੇ ਲਈ ਇਹ ਤੇ ਕਹਿੰਦੇ ਸਮੇਂ ਨੇ ਫੈਸਲੇ ਕਰਨੇ ਆ ਇਧਰ ਜਿੰਨੀ ਵੀ ਸੰਗਤ ਜੁੜੀ ਹੋਈ ਹੈ ਸਾਰੀ ਸੰਗਤ ਦਾ ਧੰਨਵਾਦ ਔਰ ਖਾਸ ਕਰ ਸਾਡੇ ਵੀਰ ਰੂਬੀ ਹੋਣੀ ਸਹਾਰ ਨਵਾਜਣੇ ਵਾਲੇ ਹੈ ਜਿਨ੍ਹਾਂ ਨੇ ਗਰਾਊਂਡ ਤਿਆਰ ਕੀਤੇ ਅੱਜ ਦੇ ਵੱਡੇ ਕੱਪ ਦੇ ਲਈ ਇਹਨਾਂ ਵੀਰਾਂ ਦਾ ਵੀ ਦਿਲੋਂ ਧੰਨਵਾਦ ਸਾਊਂਡ ਵਾਲੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ ਆਪਾਂ ਜਿਨ੍ਹਾਂ ਨੇ ਬੜੀ ਪਿਆਰੀ ਹੈ ਤੇ ਬੜੀ ਬੁਲੰਦ ਆਵਾਜ਼ ਜਿਹੜੀ ਬਖਸ਼ੀ ਅੱਜ ਦੇ ਸਕੇ ਟੂਰਨਾਮੈਂਟ ਦੇ ਵਿੱਚ ਔਰ ਚਾਰੋਂ ਲਾਈਵ ਵਾਲੇ ਵੀਰਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਅੱਜ ਦੇ ਸਕੇ ਟੂਰਨਾਮੈਂਟ ਨੂੰ ਕਵਰ ਕਰਨ ਦੇ ਲਈ ਔਰ ਨਾਲ ਸਾਥੀ ਬੁਲਾਰੇ ਸਾਡੇ ਨੰਬਰਦਾਰ ਦਾ ਚੇਚੇਦਾਰ ਦੇ ਧੰਨਵਾਦ ਕਰਦਾ ਹੈ ਉਹ ਭਰਾ ਨੇ ਵੀ ਅੱਜ ਦੇ ਸਕੇ ਟੂਰਨਾਮੈਂਟ ਦੇ ਵਿੱਚ ਵੱਡੀ ਰੌਣਕ ਲਾ ਰੱਖੀ ਹੈ ਬਹੁਤ ਬਹੁਤ ਧੰਨਵਾਦ ਨਾਲੀ ਬਹੁਤ ਵੱਡਾ ਧੰਨਵਾਦ ਹੈ ਵੀਰੇ ਭਰਾ ਸਾਡੇ ਸੋਨੀ ਪੰਡਿਆਲੇ ਦਾ ਵਿਸ਼ੇਤਰ ਦੇ ਮਾਨ ਸਨਮਾਨ ਕੀਤਾ ਜਾਣਾ ਹੈ ਅੱਜ ਦੇ ਸਖੇ ਟੂਰਨਾਮੈਂਟ ਦੇ ਲਈ ਬਹੁਤ ਵੱਡੇ ਯੋਗਦਾਨੀ ਹੈ ਬਾਈ ਸੋਨੀ ਪੰਡਿਆਲਾ ਜੀ ਉਹਨਾਂ ਦਾ ਵਿਸ਼ੇਤਰ ਦੇ ਮਾਨ ਸਨਮਾਨ ਜਿਹੜਾ 5 ਫੁੱਟ ਦੇ ਕੱਪ ਨਾਲ ਕੀਤਾ ਜਾਊਗਾ ਬਹੁਤ ਬਹੁਤ ਮੁਬਾਰਕਾਂ ਨੇ ਸੋਨੀ ਪੰਡਿਆਲਾ ਸਾਡਾ ਵੀਰ ਹੈ ਔਰ ਭਰਾ ਦਾ ਵੱਡਾ ਮਾਨ ਜਿਹੜਾ ਵੱਡੇ ਕੱਪ ਨਾਲ ਕੀਤਾ ਜਾਊਗਾ ਸਾਡੇ ਵੀਰ ਮੌਂਟੀ ਖਾਨ ਜੀ ਇਹਨਾਂ ਵੀਰਾਂ ਦੇ ਵੱਲੋਂ 5 ਫੁੱਟੇ ਕੱਪ ਦੇ ਨਾਲ ਵੱਡੇ ਮਾਨ ਸਨਮਾਨ ਜਿਹੜੇ ਭਰਾ ਦੇ ਕੀਤੇ ਜਾਣਗੇ ਦਿਲੋਂ ਧੰਨਵਾਦ ਹੈ ਸੋਨੀ ਮੰਡਿਆਲਾ ਸਾਡੇ ਵੀਰ ਦਾ ਵੱਡਾ ਮਾਨ ਸਨਮਾਨ ਬਾਈ ਮੌਂਟੀ ਖਾਨ ਦੇ ਵੱਲੋਂ 5 ਫੁੱਟੇ ਕੱਪ ਨਾਲ ਕੀਤਾ ਜਾਊਗਾ ਓਕੇ ਜੀ ਆਉਣ ਵਾਲੇ ਕੱਪ ਦੇ ਵੀਰ ਕਹਿੰਦੇ ਵੱਡਾ ਕੱਪ ਦੇ ਨਾਲ ਆਪਾਂ ਵੱਡਾ ਮਾਨ ਕਰਾਂਗੇ ਲਓ ਨੰਬਰ ਇੱਕ ਹੋਰ ਜੁੜ ਗਿਆ ਇਹ ਅੱਜ ਨੰਦਗੜ੍ਹ ਦਾ ਜੱਸਾ ਉਹ ਜਿਹਨੇ ਕਹਿੰਦੇ ਹੁਣ ਧੰਨ ਕਰਵਾ ਦਿਆ 200 ਆਪਣਾ ਜੱਸੇ ਫੜਦੀ ਮੇਰਾ ਵੀਰ ਠੀਕ ਹੈ ਜੀ
बहुत बहुत धन्यवाद मैं करांगा। उधर साडे बहुत ही सत्कार दे योग ने इंद्रवीर सिंह जी अमेरिका और नाल नवतेज साडा वीर है चंडीगढ़ जी, नवतेज चंडीगढ़ जी उन्होंने वालों जिहड़ियां दोनों टीमां जिहड़ियां नवताज नवताज चंडीगढ़ जी और नाल इंद्रवीर अमेरिका इन्हों दोनों वीर के वालों जिहड़ियां टीमां हुण खेड रही ने वीरे मशीनरी चलाउण दईए ना शराबी नूं दईए मां वाला रुतबा जी वड्डी भाबी नूं ते होर बाद विच पहला सिखीए पंजाबी नूं होर बाद विच पहला सिखीए पंजाबी नूं पंजाबी बोलां दे लई जिहड़े वड्डे मान भेजे ने और वीर साडे ऐलान करवा रहे आ नवताज साडा वीर चंडीगढ़िया और नाल इंद्रवीर अमेरिका इन्हां वीरां दे वल्लों जिहड़ियां टीमां हुण खेड रहियां ਮੈਂਟੀ ਸ਼ਰਮਾ ਕਲਬ ਚੈਣੇਵਾਲ ਔਰ ਬਰਾਬਰ ਹੋ ਗਿਆ ਮੇਰੇ ਹਿਸਾਬ ਨਾਲ 6 ਬਰਾਬਰ ਹੋ ਗਏ ਦੋ ਦੋ ਸੌ ਦੇ ਵੱਡੇ ਬਣਾਏ ਨੇ ਇਹ ਸਾਡੇ ਬਹੁਤ ਸਤਿਕਾਰਯੋਗ ਨਾਲ ਸਿੰਘ ਜੀ ਪਧੇਰਾ ਉਹਨਾਂ ਤੋਂ ਪ੍ਰਾਪਤ ਕਰ ਲਏ ਜੀ ਮੈਚ ਤੋਂ ਬਾਅਦ ਲੈ ਵੀ ਦੱਸੀ ਨੰਬਰ ਕਿੰਨੇ ਕਿੰਨੇ ਹੋ ਗਏ ਆ ਮੁਕਾਬਲਾ ਤੇ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ ਵੀ ਹੋਈਆਂ ਵਤਨ ਪੰਜਾਬ ਦੀਆਂ ਕਣਕਾਂ ਜਵਾਨ ਰੰਗ ਹੋ ਗਏ ਸੇ ਬਰਾਬਰ ਗੁੱਲੀ ਤੇ ਅੰਦਰਾਂ ਤੋਂ ਦੂਰ ਇੱਕ ਸੇ ਬਰਾਬਰ ਹੋ ਗਏ ਵੀਰੇ ਰੌਲੇ ਹੋਣ ਨਾ ਜਿੱਥੇ ਦੇ ਪਾਤਾਂ ਦੇ ਤੇ ਯਾਦਾਂ ਦੇ ਵਰੋੜਿਆਂ 'ਚ ਜਿੰਦ ਸਾਡੀ ਘਿਰੀ ਹੈ ਆਵੇ ਸਮਝ ਨਾ ਕਿਵੇਂ ਪੜ ਲੱਗਣਾ ਇੱਕ ਵਾਰੀ ਸੱਜਣਾ ਨੂੰ ਫੇਰ ਤੋਂ ਬੁਲਾ ਦੇ ਰੱਬਾ ਹੋਰ ਨੀ ਤੇਰੇ ਤੋਂ ਕੁਝ ਮੰਗਣਾ ਇੱਕ ਵਾਰੀ ਸੱਜਣਾ ਨੂੰ ਫੇਰ ਤੋਂ ਬੁਲਾ ਦੇ ਰੱਬਾ ਹੋਰ ਨੀ ਤੇਰੇ ਤੋਂ ਕੁਝ ਮੰਗਣਾ ਹਾਂਜੀ ਸੀ ਬਰਾਬਰ ਵਾਹ ਜੀ ਵਾਹ ਅੱਛਾ ਛੀ ਛੀ ਬਰਾਬਰ ਨਾ ਵੀ ਛੇ ਬਰਾਬਰ ਹੋ ਗਏ ਜੀ ਛੇ ਛੇ ਨੰਬਰ ਆ ਦੋਨੋਂ ਟੀਮਾਂ ਦੇ ਔਰ ਟੱਕਰ ਕਹਿੰਦੇ ਵੱਡੀ ਬਣ ਗਈ ਹੈ ਸੱਤਵਾਂ ਨੰਬਰ ਵੱਡਾ ਹੌਸਲਾ ਬਣ ਜਾਣਾ ਹੈ ਔਰ ਇੱਕ ਪਾਸੇ ਵੱਡੀ ਚੁਣੌਤੀ ਬਣ ਜਾਊਗੀ ਛੇ ਛੇ ਦੀ ਬਰਾਬਰੀ ਦੇ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ ਹੈ ਵੱਡਾ ਹੌਸਲਾ ਬਣ ਜਾਣਾ ਸੱਤਵਾਂ ਨੰਬਰ ਮੇਰੇ ਮਿੱਤਰੋ ਦੋਨੋਂ ਟੀਮਾਂ ਦੇ ਲਈ ਹੈ ਹੌਸਲਾ ਕਹਿੰਦੇ ਵੱਡੀ ਚੀਜ਼ ਹੁੰਦੀ ਹੈ ਵੀ ਜੇ ਹੌਸਲਾ ਹੈ ਨਹੀਂ ਤਾਂ ਕੀ ਕਰਦੇ ਜਿਸਮ ਹੱਟੇ ਤੇ ਖੰਡੇ ਉਹ ਕਾਮਯਾਬ ਨਹੀਂ ਹੁੰਦੇ ਬਈ ਜਿਹੜੇ ਜਿਹੜੇ ਲਾਉਂਦੇ ਰੱਟੇ ਤੇ ਕਾਗਜ਼ ਵੀ ਖੁਦ ਨਹੀਂ ਫਟਦਾ ਲਿਖ ਲਿਖ ਕੇ ਉਸ ਨੂੰ ਫਾੜਨਾ ਪੈਂਦਾ ਹੈ ਜੇ ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ ਤੇ ਮਨ ਨੂੰ ਮਾਰਨਾ ਪੈਂਦਾ ਏ ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ ਤੇ ਮਨ ਨੂੰ ਮਾਰਨਾ ਪੈਂਦਾ ਏ ਇਧਰ ਬਹੁਤ ਵੱਡਾ ਧੰਨਵਾਦ ਆ ਸਵਰਗੀ ਅਵਤਾਰ ਸਿੰਘ ਜੀ ਚੰਡੀਗੜ੍ਹ ਉਹਨਾਂ ਦੀ ਯਾਦ ਨੂੰ ਸਮਰਪਿਤ ਸਰਦਾਰ ਸੁਰਜੀਤ ਸਿੰਘ ਜੀ ਚੰਡੀਗੜ੍ਹ ਸਰਦਾਰ ਲਾਭ ਸਿੰਘ ਜੀ ਭਦੇਰ ਨਾਲ ਬਾਈ ਸੋਨੂ ਖਾਨ ਔਰ ਗੁਰਦੀਪ ਬਾਈ ਤੇ ਨਾਲ ਅਮਰਿੰਦਰ ਸਿੰਘ ਮੌਂਟੀ ਮੌਂਟੀ ਸਾਡੇ ਭਰਾ ਦੇ ਵੱਲੋਂ ਆ ਕਹਿੰਦੇ ਪਹਿਲੇ ਪ੍ਰਾਈਜ਼ 'ਚ 21,000 ਦਾ ਵਾਧਾ ਸੈਕਿੰਡ ਪ੍ਰਾਈਜ਼ 'ਚ 11,000 ਤੇ ਤੀਜਾ ਤੇ ਚੌਥਾ ਕਹਿੰਦੇ 5,100 ਇਹ ਡਬਲ ਕਰ ਦਿੱਤਾ ਵੀਰਾਂ ਨੇ ਵੱਡਾ ਧੰਨਵਾਦ ਆ ਔਰ ਨਾਲ ਉਧਰ ਸਾਡੀ ਜ਼ਿੰਦਗੀ ਦਾ ਮਾਣ ਹੈ ਵੀਰ ਸਾਡਾ ਖੀਰੂ ਆਸਟ੍ਰੇਲੀਆ ਹਰਦੀਪ ਆਸਟ੍ਰੇਲੀਆ ਔਰ ਵੱਡੇ ਯੋਗਦਾਨ ਨੇ ਬਾਈ ਸਾਡੇ ਪਰਮਿੰਦਰ ਕੁੰਡੀ ਵਾਲੇ ਦੇ ਹੈ ਵੀ ਪਰਮਿੰਦਰ ਇੱਧਰ 7 ਆ ਤੇ ਉਧਰਲੇ ਪਾਸੇ 6 ਨੰਬਰ ਆ 8ਵਾਂ ਨੰਬਰ ਜੇ ਜੁੜ ਗਿਆ ਤੇ ਫਿਰ ਖੱਜਲ ਬਹੁਤ ਕਰਨਗੇ ਪਰਮੇ ਔਰ ਧੰਨ ਧੰਨ ਹੋ ਗਈ ਹੈ ਨੌ ਬਾਲ ਇਨ 6 ਤੇ 7 ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ ਦੂਜਾ ਸੈਮੀ ਹੈ ਇਸ ਤੋਂ ਬਾਅਦ ਇੱਕ ਫਾਈਨਲ ਮੈਚ ਆਪਣੇ ਕੋਲੇ ਜਿਹੜਾ ਬਾਕੀ ਰਹਿ ਜਾਣਾ ਤੇ ਫਿਰ ਉਹ ਮੇਲੇ ਦੀਆਂ ਯਾਦਾਂ ਹੋਣਗੀਆਂ ਮੇਰੇ ਮਿੱਤਰੋ ਇੱਧਰ 7ਵਾਂ ਨੰਬਰ ਜੋੜਨ ਦੇ ਚੈਨਲ ਵਾਲੀ ਹੈ ਕਹਿੰਦੇ ਜੁਝਾਰ ਤਿਆਰ ਬਰ ਤਿਆਰ ਹੈ ਮੁੱਠੀ ਪਰ ਸਰੀਰ ਹੈ ਮੁੰਡੇ ਦਾ ਪਰ ਬੜੇ ਜਿਗਰੇ ਨਾਲ ਖੇਡਣ ਵਾਲਾ ਖਿਡਾਰੀ ਹੈ ਵੀ ਜਿਗਰਾ ਦਲੇਰ ਤੇ ਪੂਰੀ ਬਾਬੇ ਦੀ ਆ ਫੇਰ ਉਹ ਸ਼ੇੜੀ ਮਾਂ ਦੇਵੇ ਥਾਪੀ ਆ ਤੇ ਬਾਪੂ ਆਖਦਾ ਏ ਸ਼ੇਰ ਸੁਖੀ ਲੋਪੋ ਲਿਖੇ ਸਾਡੀ ਜਾਨ ਵਾਲੇ ਕਿੱਸੇ ਤੇ ਪਾਣੀ ਬੰਗ ਦੇ ਪਿਸ਼ਾਬ ਵੱਲ ਮੋੜ ਦਿੰਦੇ ਆ ਉਹ ਮਿੱਤਰਾਂ ਦੀ ਹਿੰਦ ਵੀ ਲਦੇਣ ਵਰਗੀ ਆ ਤੇ ਦੰਦੇ ਪੱਕੀਆਂ ਗਰਾਰੀਆਂ ਦੇ ਭੋਰ ਦਿੰਦੇ ਆ ਮਿੱਤਰਾਂ ਦੀ ਹਿੰਦ ਵੀ ਲਦੇਣ ਵਰਗੀ ਆ ਉਹ ਦੰਦੇ ਪੱਕੀਆਂ ਗਰਾਰੀਆਂ ਦੇ ਭੋਰ ਦਿੰਦੇ ਆ ਸੱਤ ਸੱਤ ਹੁਣ ਕੌਣ ਕਰਦਾ ਇਹ ਤੇ ਵਕਤ ਨੇ ਫੈਸਲੇ ਕਰਨੇ ਨੇ ਮੈਚ ਬੜਾ ਸਿਰੇ ਦਾ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ ਔਰ ਆਏ ਹੋਏ ਵੀਰਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਅੱਜ ਦੇ ਇਸ ਖੇਡ ਟੂਰਨਾਮੈਂਟ 'ਚ ਜਿਹੜੇ ਭਰਾਵਾਂ ਨੇ ਜਿੰਨਾ ਵੀ ਹਾਜ਼ਰੀ ਭਰੀ ਹੈ ਉਹ ਇਕੱਲੇ ਇਕੱਲੇ ਵੀਰ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆ ਨਾ 6
ਤੋਂ ਹੁਣ ਕਹਿੰਦੇ ਸੱਤ ਹੋ ਗਏ ਹੈ। ਸੱਤ ਦੀ ਬਰਾਬਰੀ ਖੇਡੀ ਖੇਡਦੇ ਮੈਦਾਨ ਦੇ ਵਿੱਚ ਖੇਡੀ ਜਾ ਰਹੀ ਹੈ। ਦੋਨੋਂ ਟੀਮਾਂ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ ਹੈ ਵੀ ਜ਼ੋਰ ਤੇ ਜਵਾਨੀ ਹੁੰਦੀ ਹੈ। ਖੇਡ ਪਈ ਹੈ ਹੁੰਦਾ ਯਾਰੋ ਸਾਤਾ ਵਾਲਾ ਭੇਡ ਪਈ ਹੈ ਇਹਦੇ ਵਿੱਚ ਹੁੰਦਾ ਯਾਰੋ ਉਹ ਸਾਤਾ ਵਾਲਾ ਭੇਡ ਪਈ ਹੈ। ਸੱਤ ਸੱਤ ਦੀ ਬਰਾਬਰੀ ਤੇ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਨੌ ਸੱਤ ਤੋਂ ਹਾਈਟਾਂ ਦੇ ਜੀ ਥੋੜੀ ਟੱਕਰ ਲੈ ਸੱਜਣ ਹੈਗਾ ਜੁਝਾਰ ਹਰ ਗੱਲ ਕਹਿੰਦੇ ਵੱਡੀ ਆ ਪਛਾਣ ਨੂੰ ਮੁੜ ਕੇ ਵੇਖਿਆ ਵੀ ਜੁਝਾਰ ਦੇ ਦੀਦੇ ਨੀ ਸਰਸ ਕੇ ਦੇਖਣ ਦਿੱਤੀ ਹੈ ਮੁੰਡੇ ਨੇ ਹੈ ਨੰਬਰ ਫਿਰ ਕਿਉਂਕਿ ਘਰ ਦਾ ਟੂਰਨਾਮੈਂਟ ਸਾਰੇ ਨਿਬੇੜ ਕੇ ਜਾਣਗੇ ਕੁਰਸੀਆਂ ਤੇ ਇਕੱਠੀਆਂ ਕਰਵਾ ਕੇ ਜਾਣ ਦਾ ਹੱਕ ਬਣਦਾ ਜੀ ਪਰਵਿੰਦਰਾ ਕਿਉਂਕਿ ਘਰ ਦਾ ਮੇਲਾ ਮੁੰਡਿਆਂ ਦੇ ਆਓ ਨੰਬਰ ਕਹਿੰਦੇ ਹੁਣ ਦਸਵਾਂ ਢਾਲ ਵੱਡੀ ਹੈ ਮੁੰਡਿਆਂ ਦੀ ਖੇਡ ਦੇ ਮੈਦਾਨ ਦੇ ਵਿੱਚ ਹੈ ਨੰਬਰ ਜੋੜ ਲਈ ਤਿਆਰ ਵਰ ਤਿਆਰ ਹੈ ਮੇਰੇ ਵੀਰੇ ਡਾਂਗਰੇ ਵਾਲਾ ਕਹਿੰਦੇ ਪਿੱਠੀ ਸ਼ਾਦੂ ਕੋ ਡਾਕਟਰ ਮੁੰਡਾ ਕੁੱਲੀ ਹਾਏ ਹਾਏ ਮਜ਼ੇ ਆਇਆ ਮੈਂ ਠੀਕ ਹੈ ਜੀ ਲੈ ਵੀ ਹਾਏ ਹਾਏ ਮਜ਼ੇ ਵਾਲਾ ਮੁੰਡਾ ਵੀ ਆਇਆ ਹੋਇਆ ਹੈ ਉਹ ਵੀਰ ਕਹਿੰਦੇ ਵੀ ਜੱਸੇ ਦਾ ਹਰ ਇੱਕ ਟੱਪਾ ਦੇ ਵੀ ਕਰਨ 200 ਦੇ ਇਹਨਾਂ ਵੀਰਾਂ ਵੱਲੋਂ ਨੋਟ ਕਰ ਲਈ ਮੇਰਾ ਵੀਰ ਹੁਣ ਤੋਂ ਹਰ ਇੱਕ ਟੱਪਾ ਠੰਡ ਪੂਰੀ ਹੋ ਗਈ ਰਗੜੇ ਪੈ ਗਏ ਲਵੀ ਕਮਾਲ ਹੀ ਕਰਤੀ ਇਹਨੇ ਤੇ ਹਾਂ ਲਵੀ ਕੋਈ ਗੱਲ ਨਹੀਂ 10-7 ਹੋ ਗਏ ਮੇਰੇ ਹਿਸਾਬ ਨਾਲ 10-7 ਬੰਦੇ ਸੋਹਣੇ ਵੀਰ ਆ ਰਹੇ ਨੇ ਸਾਰੇ ਵਿਚਾਰੇ ਪਾਸੇ ਇੱਕੋ ਜਿਹਾ ਹੁੰਦਾ ਜਾਂਦਾ ਤੇ ਪਤਾ ਲੱਗਦਾ ਵੀ ਖਾਦ ਖੁਰਾਕ ਜਿਹੜੀ ਚੰਗੀ ਜਲਦੀ ਲੱਗਦੀ ਆ ਲਵੀ ਜਗੇਰੇ ਵਾਲੇ ਭਰਾ ਵੀ ਆਏ ਹੋਏ ਆ ਕਰਜੇ ਹੁੰਦੇ ਜੱਗੇ ਹੁਣਾਂ ਦੇ ਤੇ ਜੱਗੇ ਦੀ ਤੇ ਤੋਤੀ ਬੋਲਦੀ ਇਲਾਕੇ ਦੇ ਵਿੱਚ ਤੇ ਗੱਲਾਂ ਹੁੰਦੀਆਂ ਸਹੀ ਆ ਸਹੀ ਆ ਵਿੱਕੀ ਵੀਰੇ ਬਹੁਤ ਸਵਾਦ ਆਇਆ ਮੈਂ ਤਾਂ ਸਹੀ ਆ ਗੱਲ ਜੀ ਮੈਂ ਤਾਂ ਆਪ ਬਣਾਉਂਦਾ ਮੈਂ ਤਾਂ ਤੂੰ ਪਕੌੜੀ ਨੂੰ ਜਾਣਦੀ ਤੂੰ ਖੇਲਣ ਨੂੰ ਨਹੀਂ ਜਾਣਦੀ ਤੂੰ ਵੱਡੀ ਏ ਮਜਾਜਨੇ ਤੂੰ ਖੇਲਣ ਨੂੰ ਨਹੀਂ ਨਹੀਂ ਬਣਦਾ ਦੱਸ ਜੇ ਨਹੀਂ ਬਣਦਾ ਹੈਲੋ ਲੈ ਵੀ ਨੰਬਰ ਬਣ ਗਿਆ ਕਿ ਜੇ ਹੋਈ ਜੀ ਦਿਲ ਦਾ ਨਾਲ ਇਹਦਾ ਕੋਈ ਖਾਣ ਵਾਲੀ ਚੀਜ਼ ਦਾ ਨਾਲ ਪਕੌੜੀ ਨੂੰ ਨਹੀਂ ਜਾਣਦੀ ਤੂੰ ਖੇਲਣ ਨੂੰ ਨਹੀਂ ਜਾਣਦੀ ਤੂੰ ਵੱਡੀ ਏ ਮਜਾਜਨੇ ਤੂੰ ਕਾਫੀ ਵਾਲੇ ਵੀਰ ਇੱਕ ਵਾਰੀ ਕਾਫੀ ਜਰੂਰ ਭੇਜੀ ਵੀਰੇ
बहुत वड्डा धन्नवाद है। और उधर प्रभ पंधेर साडा वीर भी लाइट है, प्रभ पंधेर साडा वीर वह भी अज दे स्केट टूरनामेंट नूं लाइव तक रहा, बहुत बड़ा मैं धन्यवाद करांगा। आओ सामने बाल आउट है, सत दे दस दा मुकाबला नंबर दारा, तिना पॉइंटा का फर्क है। आओ सामने कहते अठ हो गए, तन अठ नौ ही है। लवी कोई गल नहीं, काफी भेजो छोटे वीर नूं चर्चे दे वड्डे लवी जो शायद है। अठ ते नौ की टक्कर है, अठ ते नौ आओ नंबर दे नौ हो गए। नौ अठ स्कोर है जी मैच दे, नौ चैने वाल मंडी शर्मा क्लब, अठ विक्की जूके क्लब मरदड़ी, नौ अठ ਲਓ ਸਭ ਬਣੇ ਲਵੀ ਜਜ਼ਾਰ ਮੁੰਡੇ ਕਹਿੰਦੇ ਜਿਹੜੀ ਸੋਹਣਾ ਵੀਰਾ ਜੰਪ ਜਾ ਲੈ ਕੇ ਬਾਲ ਮਾਰਦਾ ਨੌ ਵੇਖਣੀ ਹੈ ਤੇਰੇ ਵੱਡੇ ਹੈ। ਆਓ ਚੈਨੇ ਵਾਲੀ ਕਹਿੰਦੇ ਜਜ਼ਾਰ ਅੱਜ ਕੱਲ ਤੇ ਰੁਮਾਲ ਬੰਨ ਕੇ ਖੇਡਦਾ ਮੁੰਡਾ ਤਕੜੇ ਸਰੀਰ ਦਾ ਚੋਬਰ ਹੈ। ਆਓ ਸਾਹਮਣੇ ਕਮਾਲ ਆਓ ਮੁੰਡਾ ਕਹਿੰਦੇ ਸਚਿਨ ਸਤੀਰ ਵਾਲੀ ਦੀ ਧਰਤੀ ਦਾ ਟਰਾਈਆਂ ਵੱਡੀਆਂ ਕਰਦਾ ਹੈ। ਥੋੜੇ ਦਿਨ ਪਹਿਲਾਂ ਮੁੰਡੇ ਨੇ ਕਹਿੰਦੇ ਵਾਸ਼ ਮਸ਼ੀਨ ਜੁੱਤੀ ਹੈ ਮੇਰੇ ਵੀਰੇ ਤਿੱਖਾ ਵੱਧ ਬਣ ਗਿਆ ਥੋੜਾ ਜਿਹਾ। ਲੈ ਨਵਾਬ ਦਾ ਸਨਮਾਨ ਇਹ। ਹਾਂਜੀ ਠੀਕ ਹੈ ਨਵਾਬ ਜੀ, ਬਹੁਤ ਬਹੁਤ ਨਵਾਬ ਮੁਬਾਰਕਬਾਦ ਹੈ ਵੱਡੇ ਵੀਰ। ਧੰਨਵਾਦ ਭਾਈ ਤੇਰਾ ਢਾਬਾ ਸ਼ੇਰੂ ਕਹਿੰਦਾ ਵੀ ਤੇਰਾ ਵੱਡਾ ਮਾਣ ਕਰਾਂਗੇ ਸੋਹਣੇ ਵੀਰ। ਲੈ ਆਪਾਂ ਦੌੜਨਾ ਕਰਾਂਗੇ ਇਹਦੇ ਨਾਲ ਹੀ। ਲੈ ਨਵਾਬ ਤੇਰੇ ਪਿੰਡ ਕਿਹੜਾ ਮਹੀਨਾ ਆਉਣਾ, 2024 ਦਾ ਜਾਂ ਫਿਰ ਦਸੰਬਰ ਮਹੀਨਾ 2024 ਚ? 2024 ਦੇ ਵਿੱਚ 1,00,000 ਤੇ 11,000 ਮੇਰੇ ਵੀਰੇ, 11,000 ਨਵਾਬ ਦਾ ਸਨਮਾਨ ਉਹੀ ਚੀਜ਼ ਨਾਲ। ਸਕੋਰ ਕਿੰਨੇ ਤਰਨੇ? ਲਵੀ ਆਓ ਜਲਦੀ ਦੇ ਨਾਲ, ਔਰ ਨਾਲ ਹੀ ਮੈਂ ਬਹੁਤ ਵੱਡਾ ਧੰਨਵਾਦ ਕਰਾਂਗਾ ਸਵਰਗਵਾਸੀ ਅਵਤਾਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਸਰਦਾਰ ਸਰਦੀਪ ਸਿੰਘ ਜੀ ਚੰਡੀਗੜ੍ਹ, ਔਰ ਨਾਲ ਸੋਨੂੰ ਖਾਨ ਜੀ, ਗੁਰਦੀਪ ਸਿੰਘ ਜੀ, ਅਮਨਿੰਦਰ ਸਾਡਾ ਵੀਰ ਪੌਂਟੀ ਆ, ਇਹਨਾਂ ਦੇ ਵੀਰਾਂ ਇਹਨਾਂ ਭਰਾਵਾਂ ਦੇ ਵੱਲੋਂ 21,000 ਰੁਪਇਆ ਜਿਹੜਾ ਵਾਅਦਾ ਕੀਤਾ ਗਿਆ
ਉੱਥੇ ਸੈਕੰਡ ਪ੍ਰਾਈਜ਼ ਦੇ ਵਿੱਚ 11,000 ਰੁਪਏ ਦੇ ਵਾਧੇ ਨੇ ਔਰ ਜਿਹੜੀਆਂ ਟੀਮਾਂ ਸੈਮੀ ਲੂਟ ਕਰਨਗੀਆਂ ਉਹਨਾਂ ਦੇ ਲਈ ਹੈ ਜਿਹੜੇ 5,100 ਰੁਪਏ ਦੇ ਹੈ ਹੋਰ ਜਿਹੜੇ ਭਰਾਵਾਂ ਦੇ ਵੱਲੋਂ 10-8 ਜੀ 10 ਜਣਿਆ 8 ਮਰਦੜੀ 10-8 ਵੀਰੇ ਸਿੰਘ ਜੀ ਭਦੇਰ ਚੰਡੀਗੜ੍ਹ ਉਹ ਕਹਿ ਰਿਹਾ ਵੀ 11-8 ਹੋ ਗਏ ਵੀਰੇ 11-8 12 ਦੇ 12 ਖਿਡਾਰੀ ਹੈ ਉਹਨਾਂ ਦੇ ਲਈ ਆਪਾਂ ਨੇ ਵੱਲੋਂ 200 ਦੇ ਵੱਡੇ ਮਾਨ ਸਨਮਾਨ ਜਿਹੜੇ ਕੀਤੇ ਜਾਣਗੇ ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨਾਥ ਸਿੰਘ ਜੀ ਭਦੇਰ ਚੰਡੀਗੜ੍ਹ ਇਹਨਾਂ ਦਾ ਛੋਟਾ ਬੱਚਾ ਇੱਕ ਭਾਣਜਾ ਹੈ ਇੰਦਰਵੀਰ ਸਾਡਾ ਵੀਰ ਵਸਦਾ ਜੀ ਹਿੱਸੇ ਦੇ ਵਿੱਚ ਉਹਨਾਂ ਦੇ ਵੱਲੋਂ ਔਰ ਨਾਲ ਇਹਨਾਂ ਦੇ ਭਤੀਜੇ ਨਵਤਾਜ ਨਵਤਾਜ ਚੰਡੀਗੜ੍ਹ ਸਾਡੇ ਛੋਟੇ ਵੀਰ ਦੇ ਵੱਲੋਂ ਜਿਹੜੀਆਂ ਆ ਸੈਮੀ ਦੀਆਂ ਟੀਮਾਂ ਇਹਨਾਂ ਦੇ ਲਈ 200 ਦੇ ਵੱਡੇ ਜਿਹੜੇ ਮਾਨ ਆਇਆ ਹੈ ਮੈਂ ਤੇ ਵਿਸ਼ੇ ਤੌਰ ਤੇ ਧੰਨਵਾਦ ਕਰਾਂਗਾ ਇੰਦਰਵੀਰ USA ਔਰ ਨਾਲ ਨਵਤਾਜ ਚੰਡੀਗੜ੍ਹੀਆ ਸਾਡੇ ਦੋ ਛੋਟੇ ਵੀਰ ਨੇ ਇੱਕ ਸਾਡੇ ਲਾਭ ਸਿੰਘ ਜੀ ਭਦੇਰ ਚੰਡੀਗੜ੍ਹੀ ਉਹਨਾਂ ਦੇ ਭਾਣਜਾ ਜੀ ਨੇ ਔਰ ਇੱਕ ਇਹਨਾਂ ਦੇ ਲਾਡਲਾ ਭਤੀਜਾ ਜੀ ਆ ਇਹਨਾਂ ਦੋਨਾਂ ਵੀਰਾਂ ਦੇ ਵੱਲੋਂ ਜਿਹੜੇ ਆ ਦੋਨੋਂ ਟੀਮਾਂ ਦੇ ਲਈ 200 ਦੇ ਵੱਡੇ ਜਿਹੜੇ ਮਾਣ ਪਹੁੰਚਦੇ ਕੀਤੇ ਗਏ ਆ ਵੱਡਾ ਧੰਨਵਾਦ ਔਰ ਸਾਹਮਣੇ ਖੇਡਿਆ ਜਾ ਰਿਹਾ ਪਰਮਾਤਮਾ ਕਿਰਪਾ ਕਰੇ ਸਾਰੇ ਭਰਾਵਾਂ ਨੂੰ ਰੱਬ ਚੜ੍ਹਦੀ ਕਲਜ ਰੱਖੇ ਜਿਹੜੇ ਵੀਰ ਨਾਲ ਮਾਣ ਕਰ ਰਹੇ ਖਿਡਾਰੀਆਂ ਦਾ ਦਿਲੋਂ ਸ਼ੁਕਰੀਆ ਜੀ ਲੈ ਵੀ 10 ਪੁਆਇੰਟ ਕਿੰਨੇ ਕਿੰਨੇ ਹੋ ਗਏ ਮੇਰਾ ਵੀਰ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ ਸਾਡੇ ਬਹੁਤ ਸਤਿਕਾਰਯੋਗ ਲਾਭ ਸਿੰਘ ਜੀ ਭਦੇਰ ਚੰਡੀਗੜ੍ਹ ਸੁਰਜੀਤ ਸਿੰਘ ਜੀ ਭਦੇਰ ਔਰ ਸਵਰਗੀ ਅਵਤਾਰ ਸਿੰਘ ਜੀ ਧਾਲੀਵਾਲ ਜਿਹੜੇ ਅਵਤਾਰ ਸਿੰਘ ਜੀ ਵਾਲੀਵਾਲ ਖਿਡਾਰੀ ਸਾਹਿਬ ਕਰ ਰਹੇ ਉਹਨਾਂ ਦੀ ਯਾਦ ਵਿੱਚ ਜਿਹੜਾ ਇਹਨਾਂ ਵੱਲੋਂ ਵੱਡਾ ਜਿਹੜਾ ਮਾਣ ਦਿੱਤਾ ਜਾ ਰਿਹਾ ਮੈਂ ਵੀ ਕਿੰਨੇ ਕਿੰਨੇ ਹੋ ਗਏ ਦੱਸੀ ਮੇਰਾ ਬਿਹਤਰ 12-8 ਹੈ 12-8 ਚਾਰ ਪੁਆਇੰਟਾਂ ਦਾ ਫਰਕ ਹੈ ਨੰਬਰ ਦਾ ਕਰੀ ਗੱਲ ਸੁਣਿਆ ਵੀਰਾ 12-8 ਦੀ ਟੱਕਰ ਹੈ ਖੇਡ ਦੇ ਮੈਦਾਨ ਦੇ ਵਿੱਚ ਹਾਏ 12ਵੇਂ ਤੇ 13ਵਾਂ ਬਾਬਾ ਹਾਏ ਬਾਬਾ ਦੇ ਕਹਿੰਦੇ ਐਣ ਗੱਲਾਂ ਟਿਕਾਣੇ ਲੋਟੂ ਫਿਰਦਾ ਏ ਆ ਬਾਬਾ ਜਿਹੜੇ ਵਾਹ ਬਾਲ ਇਣ ਤੇ ਕਾਫੀ ਦੇ ਗੱਲਾਂ ਕਹਿੰਦੇ ਵੱਡੀਆਂ ਨੇ ਸਰਬ ਚੇਂਜ ਹੈ ਇਸ ਤੋਂ ਬਾਅਦ ਆਪਣੇ ਕੋਲ ਫਾਈਨਲ ਮੈਚ ਜਿਹੜਾ ਉਹ ਬਾਕੀ ਰਹਿ ਜਾਣਾ ਇੱਧਰ ਇੱਕ ਹੋਰ ਨੰਬਰ ਦਾ ਵਾਧਾ ਕਰ ਦਿੱਤਾ ਰਾਜਸਰ ਦੇ ਜੱਸੇ ਨੇ ਕੱਲੇ ਕੱਲੇ ਖਿਡਾਰੀ ਦਾ ਕਹਿੰਦੇ ਮਾਣ ਵੀ ਕੀਤਾ ਗਿਆ ਵਿਸ਼ੇ ਤੜ ਦੇ ਆ ਵੱਡਾ ਧੰਨਵਾਦ ਮੈਂ ਕਰਾਂਗਾ ਸਾਰੇ ਹੀ ਨਗਰ ਦਾ ਔਰ ਖਾਸ ਕਰ ਜਿਹੜੇ ਭਰਾਵਾਂ ਨੇ ਕਾਫੀ ਦਿਨਾਂ ਤੋਂ ਲੈ ਕੇ ਮਿਹਨਤ ਕੀਤੀ ਹੈ ਜਿਹਦੇ ਵੱਡੇ ਕਪਤਲੀ ਹੈ ਬਾਈ ਪਰਮਿੰਦਰ ਕੁੱਲੀ ਆ ਹਰ ਨਾਲ ਖੀਰੂ ਆਸਟ੍ਰੇਲੀਆ ਹਰਦੀਪ ਆਸਟ੍ਰੇਲੀਆ ਭਰਾਸਣ ਇਕਬਾਲ ਭਨੇਰ ਕਨੇਡਾ ਔਰ ਇਹਨਾਂ ਵੀਰਾਂ ਦਾ ਮੈਂ ਵਿਸ਼ੇ ਤੌਰ ਤੇ ਧੰਨਵਾਦ ਕਰਾਂਗਾ ਨਵਾਬ ਹਰ ਗਿਆ ਵੀਰੇ ਹਰ ਗਿਆ ਜੀ ਨਵਾਬ ਖੇਡਾ ਹੀ ਭੋਲੀ ਖੁਰਦ ਚ ਬਾਈ ਬਿੰਦੀ ਹੈ ਨਾਲ ਲਵੀ ਜੋਤ ਭਨੇਰ ਹਾਂਜੀ ਹੈਪੀ ਲਹਿਰਾ ਗਾਗਾ ਕਨੇਡਾ ਦਾ ਵੀਰ ਉਹ ਵੀ ਲਾਈਵ ਤੇ ਆ ਗਿਆ ਹੈਪੀ ਲਹਿਰਾ ਗਾਗਾ ਕਨੇਡਾ ਦਾ ਵੀਰ ਲਾਈਵ ਤੇ ਹੈ ਕਰਕੇ ਵੱਡੇ ਲੋਕ ਦੇਖਿਆ ਛੋਟਾ ਵੀਰ ਇੱਕ ਕਹਿੰਦਾ ਵੀ ਗਾਣਾ ਸੁਣਾ ਦੇ ਸੋਹਣੇ ਵੀਰ ਆਉਣ ਵਾਲੇ ਸਮੇਂ ਤੇਰੀਆਂ ਦੇ ਕੈਸਟ ਆਉਣੀਆਂ ਨਗਰ ਮਾਣ ਦੇ ਲੜੀਏ ਮਜ਼ਾਕ ਲਿਆ ਕੇ ਉਹਨਾਂ ਦੇ ਪਤਾ ਨੀ ਉਹਨਾਂ ਦੇ ਸੁਣੇ ਵਾਲੀ ਤਲਵੰਡੀ ਵਾਲਾ ਜਿਦਨੇ ਸਰ ਤਲਵੰਡੀ ਵਾਲਾ ਮੈਚ ਦੇ ਵਿੱਚ ਆਇਆ ਹੋਵੇ ਤੇ ਗੱਲ ਉਹਦੇ ਨੇ ਟਿਕਾਣੇ ਲੱਗੀ ਹੁੰਦੀ ਹੈ ਰਵੀ ਇੱਕ ਵਾਰੀ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਵੇ ਰਵੀ ਬਹਾਦਰਗੜ ਰਵੀ ਬਹਾਦਰਗੜ ਇਹਨੇ ਜਾਣਾ ਹੋਊ ਦੇ ਨਾਲ ਇਹਦਾ ਇੱਥੇ ਆ ਕੱਲ ਨੂੰ ਇਹ ਪ੍ਰਧਾਨ ਵੀ ਤੇ ਸੌਂ ਵੀ ਗਿਆ ਬਾਗਿਆ ਪ੍ਰਧਾਨ ਨਹੀਂ ਜਾਂਦਾ ਫਿਰ ਕੱਲ ਜਾਊ ਤੇ ਛੋੜ ਗਿਆ ਇਹਨੇ ਉੱਥੇ ਸੌਣਾ ਉਦੋਂ ਹਾਂ ਨਹੀਂ ਨਹੀਂ ਹੋਰ ਫਿਰ ਕਿੱਥੇ ਜਾਣਗੇ ਵਾਪੇ ਨਹੀਂ ਜਾਂਦੇ ਭਾਈ
ਰਵੀ ਬਹਾਦਰਗੜ੍ਹ ਵੀਰੇ ਇੱਕ ਵਾਰੀ ਜ਼ਰੂਰ ਆ ਕੇ ਸਟੇਜ ਤੇ ਸੰਪਰਕ ਕਰੀ ਰਵੀ ਬਹਾਦਰਗੜ੍ਹ ਨਵਾਬ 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 ਢੋਲ ਢਮੱਕੀ ਖੜ ਗਏ ਵਧੀਆ ਵਧੀਆ ਸੰਧੂ ਕੁਲਵਿੰਦਰ ਚੈਣੇਵਾਲ ਵਧੀਆ ਸੰਧੂ ਕਿਵੇਂ ਬਈ ਉਧਰੋਂ ਦਿਲਪ੍ਰੀਤ ਮਾਣ ਕਹਿੰਦੇ ਕੈਨੇਡਾ ਨਾਲ ਮੇਰੇ ਵੀਰੇ ਐਵੇਂ ਨੀ ਧਲੇਰ ਵਾਲੇ ਮਾਣ ਕਰਦੇ ਮੁੰਡੇ ਦੇ ਤੇ ਉਹ ਵੀ ਭਰਾ ਸਕਦਾ ਕਹਿੰਦੇ ਕੈਨੇਡਾ ਦੇ ਲਾਈ ਜਿਹੜਾ ਬੈਠਾ ਨਾਲੇ ਤੇ ਟਰਾਲਾ ਚਲਾਈ ਜਾਂਦਾ ਤੇ ਨਾਲੇ ਇਹਨਾਂ ਮੈਚਾਂ ਦਾ ਆਨੰਦ ਮਾਣਦਾ ਹੈ ਦਿਲਪ੍ਰੀਤ ਮਾਣ ਕੈਨੇਡਾ ਤੋਂ ਕਹਿੰਦੇ ਸਿੱਧੀਆਂ ਤਾਲਾਂ ਕਹਿੰਦੇ ਜੋੜੀ ਬੈਠਾ ਵੀਰ ਸਾਡਾ ਬਹੁਤ ਵੱਡਾ ਧੰਨਵਾਦ ਇੱਕ ਮਿੰਟ ਨੰਬਰਦਾਰ ਫੋਨ ਆਇਆ ਹੋਇਆ ਰਵੀ ਦਾ ਪਤਾ ਨੀ ਕੀ ਚੱਕਰ ਹੈ ਰਾਮ ਰਾਮ ਬਾਈ ਜੀ ਰਾਮ ਰਾਮ ਇਹ ਸੈਮੀ ਆ ਦੂਜਾ ਸੈਮੀ ਮਣੀ ਪੰਚਲ ਵੀਰੇ ਯੂਕੇ ਕਿੰਨੇ ਹੋ ਗਏ ਬਾਬਾ ਬਹੁਤ ਵੱਡਾ ਧੰਨਵਾਦ ਬਾਈ ਨੌ ਤੇਰਾ ਨੌ ਤੇਰਾ ਵੀਰੇ ਬਹੋਲੀ ਨੌ ਅੰਗਰੇਜ਼ ਤੇਰਾ ਜੱਸਾ ਔਰ ਆਪਣੇ ਆਂਢ ਗੁਆਂਢ ਦੇ ਪਿੰਡਾਂ ਦੀਆਂ ਟੀਮਾਂ ਦੇ ਖਿਡਾਰੀਆਂ ਤੇ ਮਾਣ ਕਰਦਾ ਭਰਾ ਸਾਡਾ ਵੱਡਾ ਧੰਨਵਾਦ ਔਰ ਉਹ ਵੀ ਭਰਾ ਸਾਡਾ ਲਾਈਕ ਤੇ ਦਿਲੋਂ ਸ਼ੁਕਰੀਆ ਜੀ ਲੈ ਵੀ ਕਿੰਨੇ ਕਿੰਨੇ ਪੁਆਇੰਟ ਤੇਰਾਂ ਨੌ ਚੇਂਜ ਹੈ ਤੇਰਾਂ ਤੇ ਨੌ ਸਰਵੇ ਜਿਹੜੀ ਇੱਕ ਵਾਰ ਫਿਰ ਤੋਂ ਚੇਂਜ ਹੋ ਚੁੱਕੀ ਹੈ ਨੰਬਰ ਚੌਦਵਾਂ ਜੋੜਨ ਦੇ ਲਈ ਮੁੰਡੇ ਕਹਿੰਦੇ ਤਿਆਰ ਵਰ ਤਿਆਰ ਨੇ ਇਸ ਤੋਂ ਬਾਅਦ ਵੀਰੇ ਯੂਪੀ ਵਾਲੇ ਮੁੰਡੇ ਵੀ ਰੈਡੀ ਰਹੋ ਮੇਰੀ ਬੇਨਤੀ ਹੈ ਜੀ ਯੂਪੀ ਵਾਲੇ ਮੁੰਡੇ ਵੀ ਵੀਰੇ ਕਿਰਪਾ ਕਰਕੇ ਤਿਆਰ ਵਰ ਤਿਆਰ ਹੀ ਰਹਿਣਗੇ ਇੱਧਰ ਬਹੁਤ ਵੱਡਾ ਧੰਨਵਾਦ ਸਵਰਗੀ ਅਵਤਾਰ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਸਰਦਾਰ ਸੁਰਜੀਤ ਸਿੰਘ ਜੀ ਚੰਡੀਗੜ੍ਹ ਲਾਲ ਸਿੰਘ ਜੀ ਬਧੇੜ ਔਰ ਨਾਲ ਸੋਨੂ ਖਾਨ ਬਾਈ ਗੁਰਦੀਪ ਸਿੰਘ ਜੀ ਅਮਰਿੰਦਰ ਔਰ ਬਾਈ ਮੋਂਟੀ ਇਹਨਾਂ ਵੀਰਾਂ ਦੇ ਵੱਲੋਂ ਬਹੁਤ ਵੱਡੇ ਯੋਗਦਾਨ ਔਰ ਇਹਨਾਂ ਬੋਲਾਂ ਦੇ ਲਈ ਵੀ ਵੱਡੇ ਮਾਣ ਪਿਆਰ ਜਿਹੜੇ ਵੀਰਾਂ ਨੇ ਪਹਿਲਾਂ ਭੇਜੇ ਦਿਲੋਂ ਮੈਂ ਧੰਨਵਾਦ ਕਰਾਂਗਾ ਔਰ ਉਹ ਵੀ ਅੱਜ ਦੇ ਸਖੇ ਟੂਰਨਾਮੈਂਟ ਦੇ ਨਾਲ ਜੁੜੇ ਆ ਸਾਰੇ ਵੀਰਾਂ ਦਾ ਮੈਂ ਦਿਲੋਂ ਸ਼ੁਕਰੀਆ ਅਦਾ ਕਰਦਾ ਹੈ ਦਾਊ ਜੱਥੂ ਵਾਲੀ ਆ ਤਰਸੇਮ ਪ੍ਰਧਾਨ ਸਾਡੀ ਜ਼ਿੰਦਗੀ ਦਾ ਮਾਣ ਹੈ ਭਰਾ ਸਾਡਾ ਬੜੀਆਂ ਲੰਬੀਆਂ ਬਾਟਾਂ ਤੀਰਦਾ ਹੋਇਆ ਅੱਜ ਦੇ ਸਖੇ ਟੂਰਨਾਮੈਂਟ ਦੇ ਵਿੱਚ ਆਇਆ ਹੋਇਆ ਦਿਲੋਂ ਧੰਨਵਾਦ ਹਾਂਜੀ ਨਾਲ ਹੀ ਵੀਰੇ ਕੋਈ ਵੀ ਪਲੇਅਰ ਲਗਾਤਾਰ ਤਿੰਨ ਪੁਆਇੰਟ ਜੋੜਦਾ ਹੈ ਤੇ ਬਾਈ ਇਕਬਾਲ ਭਨੇਰ ਸਾਡਾ ਬਾਈ ਕੈਨੇਡਾ ਵਾਲਾ ਕਹਿੰਦਾ ਹੈ ਵੀ ਆਪਣੇ ਵੱਲੋਂ ਔਰ ਨਾਲ ਸਾਡਾ ਵੀਰ ਖੇਲੂ ਆਸਟ੍ਰੇਲੀਆ ਵਾਲਾ ਤੇ ਨਾਲ ਪਰਮਿੰਦਰ ਆ ਕੋਹਲੀ ਵਾਲਾ ਔਰ ਨਾਲ ਹਰਦੀਪ ਆਸਟ੍ਰੇਲੀਆ ਕਹਿੰਦੇ 1100 ਦੇ ਹੋਣਗੇ ਤਿੰਨ ਪੁਆਇੰਟ ਜਿਹੜਾ ਮਰਜ਼ੀ ਖਿਡਾਰੀ ਲਗਾਤਾਰ ਜੋੜ ਦੇਵੇ 1100 ਦੇ ਨਾਲ ਆਓ ਮਾਣ ਸਨਮਾਨ ਕਹਿੰਦੇ ਵੱਡੇ ਕਰ ਦਿੱਤੇ ਜਾਣਗੇ ਟੀਮਾਂ ਵੀ ਕਹਿੰਦੇ ਟਾਪ ਦੀਆਂ ਨੇ ਆਓ ਕਹਿੰਦੇ ਰੌਲਾ ਰੱਪਾ ਪੈਂਦਾ ਮੇਰੇ ਮਿੱਤਰੋ ਵੱਡੀਆਂ ਟੀਮਾਂ ਦੀ ਕਹਿੰਦੇ ਵੱਡੀ ਗੱਲਬਾਤ ਹੈ ਆਓ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਤੇ ਹੁਣ ਪਤਾ ਲੱਗੂ ਬਈ ਕਿਹਦਾ ਤਕੜਾ ਸਰੀਰ ਇੱਧਰਲੇ ਪਾਸੇ ਆ ਸੱਜਣ ਕਹਿੰਦਾ ਪਰ ਮਹਿਲਾ ਦੇ ਕੋਈ ਬਾਲ ਜਿੱਤਣ ਨਹੀਂ ਦੇਣੇ ਹੋਰ ਮਿੱਤਰੋ ਤੇ ਸਾਹਮਣੇ ਪਿਆ ਕੱਪਕੀ ਨੇ ਚੁੰਮਣਾ ਆਓ ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ ਸਾਹਮਣੇ ਪਿਆ ਕੱਪਕੀ ਨੇ ਚੁੰਮਣਾ ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ ਜ਼ੋਰ ਦੇ ਕਹਿੰਦੇ ਸਾਰਾ ਲੱਗ ਜਾਣਾ ਅੱਜ ਦੇ ਵੱਡੇ ਕੱਪ ਦੇ ਵਿੱਚ ਆਓ ਕਿਹੜੇ ਖਿਡਾਰੀ ਹੋਣਗੇ ਭਾਗਾਂ ਵਾਲੇ ਜਿਨ੍ਹਾਂ ਨੇ ਸੋਨੇ ਦੀਆਂ ਮੁੰਦੀਆਂ ਜਿੱਤਣੀਆਂ ਨੇ ਇੱਧਰ ਕਹਿੰਦੇ ਸੁੱਖਾ ਧੰਨ ਧੰਨ ਕਰਵਾ ਗਿਆ 9-14 ਨੇ ਜਸਰੀ ਸਿੰਗਲੈਂਡ 500 ਦੀ ਇਕਬਾਲ ਬਾਈ ਬੋਲੋ ਇਕਬਾਲ ਸਾਡਾ ਵੀਰ ਕੈਨੇਡਾ ਵਾਲਾ ਜੱਸੇ ਦੀ ਸਿੰਗਲ 500 ਦੀ ਠੀਕ ਹੈ ਜੀ ਜੱਸੇ ਦੀ ਜਿਹੜੀ ਸਿੰਗਲ ਹੈਂਡ ਆ ਉਹ 500 ਦੀ ਆ ਬਾਈ ਸਾਡਾ ਇਕਬਾਲ ਭਨੇਰ ਕੈਨੇਡਾ ਵਾਲਾ ਕਹਿੰਦਾ ਵੀ ਜੱਸਾ ਜੀ ਰਾਜਸਥਾਨ ਵਾਲਾ ਸਿੰਗਲ ਐਂਡ ਸਮੈਸ਼ ਮਾਰੀ ਤੇ ਉਹ ਵੱਡੇ ਮਾਰ ਜਿਹੜੇ 500 ਦੇ ਨਾਲ ਕੀਤੇ ਜਾਣਗੇ ਨਾਲ ਹੀ ਪਹਿਲਾਂ ਵੀਰਾਂ ਨੇ 1100 ਦੇ ਬੁਲਾਏ ਆ ਤਿੰਨ ਪੁਆਇੰਟ ਔਰ ਇੱਧਰਲੇ ਪਾਸੇ ਸਾਡਾ ਵੀਰ ਹਰਵਿੰਦਰ ਬਿੰਦੀ ਤੇ ਨਾਲ ਜੋਤ ਹੈ ਭਰਾ ਸਾਡਾ ਜੋਤ ਭਨੇਰ ਕਹਿੰਦੇ ਵੀ 1000 ਆਪਣਾ ਕਰ ਦਿਓ ਤਿੰਨ ਪੁਆਇੰਟ ਜਿਹੜਾ ਲਗਾਤਾਰ ਜੁੜੂ ਦੇ ਲਈ 2100 ਰੁਪਇਆ ਦਿੱਤਾ ਜਾਵੇਗਾ 2100 ਦੇ ਨਾਲ ਮਾਣ ਸਨਮਾਨ ਜਿਹੜੇ ਵੱਡੇ ਕੀਤੇ ਜਾਣਗੇ ਜੋਤ ਦਾ ਵੀ ਬਹੁਤ ਬਹੁਤ ਧੰਨਵਾਦ ਨਾ ਵੀ 14 ਦੇ ਮਾਨਸਾ ਕੀ ਗੱਲ ਕਹਿ ਤੁਸੀਂ
ਸਿੱਧਾ ਬਠਿੰਡਾ ਬਰਨਾਲਾ ਸ਼ੇਰ ਪਰ ਜਾਣਾ ਵੀ ਫਿਰ ਤੈਨੂੰ ਸਿੱਧਾ ਮਰੇਕ ਹੋਲਾ ਮਰੇਕ ਸ਼ੇਰਪੁਰੋਂ ਬਰਨਾਲਾ ਬਰਨਾਲੇ ਜਾਵਾਂਗੇ ਰਾਤ ਨੂੰ ਸ਼ੇਰਪੁਰੋਂ ਮੇਰਾ ਪਿੰਡ ਆ ਉੱਤਰ ਨੂੰ ਬਰਨਾਲਾ ਲਾ ਜਾਣੂ ਠੀਕ ਰੂ ਫਿਰ ਸਿੱਧਾ ਇੱਥੋਂ ਯਾਰ ਉੱਥੋਂ ਸਿੱਧਾ ਹੀ ਚਨੇਰ ਸਿੱਧਾ ਸ਼ਾਰਟ ਕਰ ਲਾਉਡ ਸਿੱਧਾ ਨਾਲੇ ਰੈਕੋਰਡ ਬਰਨਾਲਾ ਨਾ ਰੈਕੋਰਡ ਜਾਣ ਦੀ ਨਹੀਂ ਲੋੜ ਰੈਕੋਰਡ ਦੀ ਲੋੜ ਸਦੌੜ ਤੋਂ ਸਿੱਧਾ ਪਿੰਡ ਦੌੜ ਤੋਂ ਸਿੱਧਾ ਪਿੰਡ ਸਿੰਘ ਵਾਲਾ ਹੋ ਗਿਆ 3 ਕਿਲੋਮੀਟਰ ਹੁਣ ਅਸੀਂ ਆਏ ਸੀ ਥੁੱਲੀਵਾਲ ਹੋ ਕੇ ਥੁੱਲੀਵਾਲ ਤੇ ਆਏ ਹੋ ਕੇ ਬਸ ਫਿਰ ਤੋਂ ਇਹ ਉਤਰਦੀ ਆਏ ਮੇਰੇ ਪਿੰਡ ਉਤਰਦੀ ਚਾਹਤਾਰ ਥੁੱਲੀਵਾਲ ਵਿੱਚ ਮਨਾੜ ਮਨਾਲ ਆਇਆ ਮਨਾਲੋਂ ਬਰੇਕੋਟ ਲਾ ਸਿੱਧਾ ਮੇਨ ਰੋਡ ਚਿੱਟੀ ਪੱਟੀ ਵਾਲਾ ਛੋਟਾ ਰੋਡ ਮਨਾਲ ਕਠਾਲਾ ਮਨਾਲ ਤੋਂ ਪੰਜ ਕਰਾਈਆਂ ਤੋਂ ਇਹ ਕਰਾਈ ਦਿੰਦੇ ਲਵੀ ਕਪਿਆਲ ਦੇ ਮੇਲੇ ਦੀਆਂ ਗੱਲਾਂ ਚੱਲ ਕੇ ਵੱਡੇ ਦੱਸਿਆ ਹਾਂ ਕਹਾੜੀ ਕਦੇ ਟਿਕਾਣੇ ਟਰਾਈ ਐਂਡ ਫੈਕਟਰੀ ਦੀ ਗੱਲ ਚੱਲਦੀ ਲੈ ਵੀ ਲੈ ਸੁਣ ਲਿਆ ਜੇ ਸੱਚ ਨਾਲ ਜੇ ਬੈਸਟ ਰਹੇ ਤਾਂ 2100 ਹਰਸਿਮਰਨਜੀਤ ਕੈਨੇਡਾ ਵੱਲੋਂ ਸੱਚ ਨਾਲ ਜੇ ਬੈਸਟ ਰਹੇ 2100 ਕੈਨੇਡਾ ਹਰਸਿਮਰਨ ਕੈਨੇਡਾ ਵੱਲੋਂ ਜੇ ਸੱਚ ਨਾਲ ਜੇ ਫਾਈਨਲ ਜਿੱਤੇ ਤੇ ਬੈਸਟ ਰਹੇ ਤਾਂ 2100 ਬੈਸਟ ਰਹੇ ਤਾਂ 2100 ਰੁਪਿਆ ਲੈ ਵੀ ਟਰਾਈ ਐਂਡ ਵਾਲਿਆ ਜੱਸਾ ਦੇ ਪਿਛਾਂ ਮੁੜ ਵੇਖਦਾ ਸਲਾਦ ਔਖਾ ਕਰੂ ਜੱਸਾ ਕਹਿੰਦਾ ਓਏ ਨੰਬਰਦਾਰ ਜੰਗ ਸੁਖਦੀਪ ਜੀ ਲੈ ਵੀ ਸੁਖਦੀਪ ਕਹਿੰਦਾ ਮੈਨੂੰ ਤੇ ਕੋਈ ਚੱਕਰ ਨੀ ਸਜਣ ਤੇ ਜੱਸੇ ਨੂੰ ਪੁੱਛ ਲੈ 3 ਮਿੰਟ ਉਧਰ ਕਰਦੀ ਫਿਰ ਚੰਗਲੀ ਪੇਂਟਿੰਗ ਚੈੱਕ ਕਰੋ ਵਰਿੰਦਰ ਚੰਗਲੀ ਲਿਖਾਂਗਾ ਕਿਸ ਕਿਸ ਮਿਸ ਹੈ ਤਿੰਨ ਬੱਲਾ ਲਗਾ ਤਾਰ ਸਕੋਰ ਲੈਣਾ ਤੇ ਬਈ ਤਿੰਨ ਸਕੋਰ ਲਗਾ ਤਾਰ ਲੈ ਜੇ ਲਗਾਤਾਰ ਲੈ ਲੈ ਬਈ ਪੱਕੀ ਹਾਂ ਰੇ ਵੇਖੋ ਲਾਈਨ ਸੌਸ ਦੀ ਤਿੰਨ ਨੰਬਰ ਇਕੱਠਾ ਹੋ ਗਿਆ ਲਾਸਟ ਵਾਲੇ ਦਰਸਾਕ
ਬੇਨਤੀ ਕਰਦਾ ਲੈ ਵੀ ਜੱਸੇ ਤੋਂ ਸਟੇਜ ਤੇ ਆਈ ਵੀਰ ਕਹਿੰਦੇ ਵਿਸ਼ੇ ਤੌਰ ਤੇ ਸਨਮਾਨ ਕਰਨਾ ਜੱਸੇ ਦਾ ਆਓ ਜੀ ਕਰਦੇ ਫਿਰ ਹੁਣ ਲਾਹੀ ਪੂਰੇ ਨਵਤਾਰ ਚੰਡੀਗੜ੍ਹ ਯਾਰ ਨਾਲ ਇੱਧਰ ਵੀਰ ਯੂਐਸਏ ਨਾਲ ਵੀਰਾਂ ਦੇ ਬੜੀ 200 ਦੇ ਵੱਡੇ ਮਾਰ ਹੈ ਹਾਂਜੀ ਹਾਂ ਹੋ ਗਿਆ ਜੀ ਮੈਚ ਲੈ ਵੀ ਆ ਗਿਆ ਜੁਝਾਰ ਇੱਧਰ ਮੇਰਾ ਵੀਰ ਨਵਾਬ ਦੇਖ ਦੋ ਬਾਈ ਨਵਾਬ ਲਿਖ ਦਿਓ ਜੱਸੇ ਦਾ ਸਨਮਾਨ ਵਿਸ਼ੇਸ਼ ਤੌਰ ਤੇ ਕਮੇਟੀ ਵੱਲੋਂ ਕੀਤਾ ਜਾ ਰਿਹਾ ਬਹੁਤ ਵੱਡੀਆਂ ਮੁਬਾਰਕਾਂ ਨੇ ਔਰ ਨਾਲ ਹੀ ਮੇਰੀ ਬੇਨਤੀ ਹੈ ਚੈਨਿਆਂ ਦੀ ਟੀਮ ਇੱਕ ਦਿਨ ਆਓ ਹੈਲੋ ਲਵੀ ਬਿੰਦਰ ਕਿੱਧਰ ਵਾ ਕੇ ਚੈਨ ਵਾਲੀ ਹੈ ਬਿੰਦਰ ਹੈਲੋ ਥੋੜਾ ਟਾਈਮ ਪਹਿਲਾਂ ਵੀਰ ਸਾਡਾ ਪਹਾੜਾਂ ਦੀ ਸ਼ੇਅਰ ਕਰਕੇ ਆਇਆ ਸੁੱਖੇ ਮੈਂ ਕਿਤੇ ਵੀਰੇ ਦਿਲਸਾਦ ਤਲਵੰਡੀ ਆ ਜੀ ਨਾਲ ਨੰਬਰਦਾਰ ਧਲੇਰ ਦੋ ਕਮੈਂਟਰੇਟਰ ਆਪਣੇ ਕੋਲੇ ਅੱਜ ਦਿਲਸਾਦ ਤਲਵੰਡੀ ਤੇ ਨੰਬਰਦਾਰ ਧਲੇਰ ਜੀ ਆ ਜਾਓ ਵੀਰੇ ਜਲਦੀ ਦੇ ਨਾਲ ਦੋ ਮੁੰਡਿਆ ਮੈਕ ਵਾਲੇ ਜੀ ਔਰ ਇੱਧਰ ਇੱਧਰ ਵੀਰ ਆ ਤਲਵੰਡੀ ਵਾਲਾ ਦਿਲਸਾਦ ਤੇ ਨੰਬਰਦਾਰ ਧਲੇਰ ਔਰ ਨਾਲ ਨਵਿਤਾਜ ਚੰਡੀਗੜ੍ਹ ਆ ਲਓ ਜੀ ਵੀਰੇ ਆਪਾਂ ਲਾਈਵ ਕੱਟ ਕੇ ਕਰਦੇ ਆ ਜੀ ਫਾਈਨਲ ਮੈਚ ਦਿਖਾਵਾਂਗੇ ਤੁਹਾਨੂੰ ਜੱਸੇ ਦੇ ਸ਼ੇਰੂ ਦੀ ਜੰਗ ਦਿਖਾਵਾਂਗੇ ਭਾਈ ਔਰ ਇੱਧਰ ਵੀਰ ਦੇ ਪਾਪਾ ਜੀ ਆਪਾਂ ਲਾਈਵ ਕੱਟਦੇ ਆ ਥੋੜੀ ਜੀ ਬੈਟਰੀ ਦੀ ਸ਼ਾਰਟੇਜ ਆਪਣੇ ਕੋਲੇ ਲਾਈਵ ਕੱਟਦੀ ਆ ਆਪਾਂ ਫਾਈਨਲ ਮੈਚ ਦਿਖਾਵਾਂਗੇ ਜੀ ਧੰਨਵਾਦ ਸਾਰੇ ਭਰਾਵਾਂ ਦਾ ਮੁੰਡੇ ਆਓ ਜੀ ਪਿੰਡ ਵਰੇ ਤਲਵੰਡੀ ਮੱਝੂ ਗਿਆ ਦਿਲਸਾਦ ਦਾ ਨੰਬਰਦਾਰ ਦਾ ਧਲੇਰ ਪਿੰਡ ਇੱਧਰ ਵਰਦਾ ਹੇੜੀ ਦੀ ਟੀਮ ਜਿਹੜੀ ਸੈਮੀ ਫਾਈਨਲ ਮੈਚ ਲੋਜ ਕਰ ਗਈ ਹੈ ਦੱਸੋ ਕੋਈ ਗੱਲਬਾਤ ਦੱਸਣੀ ਹੈ ਵੀ ਫਿਰ ਆਪਾਂ ਕੱਟੀਏ ਲਾਈਵ ਬਹੁਤ ਸਤਿਕਾਰ ਦੇ ਯੋਗ ਸਰਦਾਰ ਲਵ ਸਿੰਘ ਜੀ ਪਨੇਰ ਸਾਹਿਬ ਵੀਰੇ ਯੂਪੀ ਸ਼ਾਸਤਰੀ ਤੇ ਚੈਣਿਆਲ ਦਾ ਫਾਈਨਲ ਆ ਰਿਹਾ ਬਹੁਤ ਨੰਬਰਦਾਰ ਸੁੱਖਾ ਬੜਾ ਨਰਮ ਦਿਲ ਖਿਡਾਰੀ ਹੈ ਲਾਈਵ ਆਪਾਂ ਕੱਟ ਕੇ ਚਲਾਉਣਾ ਫਾਈਨਲ ਮੈਚ ਦਿਖਾਵਾਂਗੇ ਜੀ ਸ਼ੇਰੂ ਤੇ ਜੱਸੇ ਦੀ ਨੰਬਰਦਾਰ ਦਿਖਾਵਾਂਗੇ ਜੀ ਲਾਈਵ ਕੱਟ ਕੇ ਚਲਾਵਾਂਗੇ ਵੀਰੇ ਜਦੋਂ ਵੀ ਮੈਚ ਚੱਲਿਆ ਉਹਦੀ ਆਪਾਂ ਲਾਈਵ ਕਰ ਦਾਂਗੇ ਥੈਂਕ ਯੂ ਜੀ